हाँ जी साहब, मैं अमरजोत बोल रहा हूँ एडमंटन तो, ते तुसी जुड़े हो मेरे नाल फ्रॉम दुबई। सर। दुबई, हाँ जी, करो हुकुम, करो दसो की है अपनी समस्या, की है प्रॉब्लम, उसके बारे फिर अपन तबसरा कर दें। सर जी, मैं असल में इत्थे दुबई च रहना, मैंने 29 ईयर्स हो गए ने इत्थे रहने। 29 years? सर एग्जैक्टली ट्वेंटी नाइन वाओ, दैट्स अ ईयर लॉट ऑफ टाइम। तुम्हारी उम्र कितनी है वैसे? मैं 29 दा ही हाँ। इत्थे जंपल हुई, इत्थे अच्छा अच्छा सारी अच्छा एजुकेशन। अच्छा ओ सॉरी, अच्छा जी ठीक है ठीक है। इतनी थोड़ी बिल्कुल, जन इतनी थोड़ी पैदाइश है? इत्थे ही पैदाइश हुई ते मैं इत्थे ही पढ़िया, अच्छा ते फादर भी इत्थे ही सन, सारी फैमिली इत्थे ही सी। हाँ ते फादर बैंक च काम करते सी, नाल छोटा मोटा बिजनेस भी रन करते सन। ते ओके उन्हां दी रिटायरमेंट हुई 60 च, वो फिर चले गए पाकिस्तान, ठीक है, लाहौर। ओके ओके ते हुण मैं इत्थे हाँ, मेरी शादी हो गई ते मैं इत्थे ही हाँ। ते हुण मेरी जॉब नहीं है, ते हुण मैनू वापस जाना पै रहा है पाकिस्तान। ओके थोड़ा जा आप पिछानू कर दें थोड़ा जा कि एजुकेशन किन्नी है अपनी, की तुसी पढ़ाई वाला कीती हुई है इनिशियली 12वीं जिहड़ी 12th क्लास? मैं 12वीं नहीं, मैं ओ लेवल कीते, ओदे बाद मैं बैचलर कीता ओके बट आई डोंट नो ओ लेवल। ओ लेवल मतलब के विच इज क्लोज 11। टू लाइक ग्रेड 12, जरा FSC तो पाकिस्तान शायद है। नहीं, इट्स ओ लेवल, इट्स 11th, मैं 11th अच्छा कीती इलेवन हूँ। ओके ठीक है। ते साइंस पढ़ी है तुझे? मैं सारा कुछ पढ़िया अच्छा सब ओदे कुछ विच, होता है, फिजिक्स केमिस्ट्री बायो ओदे विच, सारा मैथ्स इंग्लिश सारा कुछ ही होंदा। गुड। सो डिग्री डिग्री किस चीज़ की ली है? बाद डिग्री वजह मैं बैचलर मार्केटिंग भी ली है। बैचलर्स इन मार्केटिंग। किस साल में ग्रेजुएट हुए हो? किस साल में डिग्री मिली मैं है? 2011 दे विच। 2011 तो लेके हूं तो हो गए 7 years, 8 years हो गए। ठीक है, उसके बाद जी फिर सर, बैचलर के बाद की तोड़ा रहा जरा एक्टिविटी बैचलर की दे करते? बाद, बैचलर दे बाद मैं तुहानू दसना, जेड़े मेरे फादर काम करते सी ओदे विच मैं 2 साल रहा। वो हाँ शॉप सी बिल्डिंग मटेरियल दी, ओदे विच मैं अकाउंट्स वगैरह सामझदा सी। हाँ ते उस तो बाद फिर मेरी बैंक ते जॉब लग गई एज अ टेलर ऑपरेशन दे ओके विच। ओके उदे विच मैं काम भी किया 2013 चो, ते हुन अक्टूबर दे विच मेरी मतलब सर्विस एंड हो गई। ओके सो टोटल सिक्स इयर्स यू कितने? कैन से। ओके 6 years एज ए टेलर। यस सर। 6 years टेलर। टेलर टेलर इज अ टेलर लाइक यू आर वर्किंग इन कैश रिटेल, जरा कैश ट्रांजेक्शन कैश करते हो, जरा डिपॉजिट करनी चेक्स वगैरह, जो भी कुछ पैसे देने जो कुछ करते हो। सर, यस। सो बैंक था बहुत बड़ा, कोई मल्टीनेशनल बैंक है, लोकल बैंक है, किस तरह का है? लोकल इत्थे दा बैंक है, हुन मर्ज हो गया दूजे बैंक दे नाल, ते उन्हें काफी ज्यादा ले ऑफ कीते पीपल। अच्छा। कितना टाइम हो गया ले ऑफ हुए? मैं अक्टूबर दे विच ले ऑफ कीता उन्होंने, हुन ओके तो ओके डिसेंबर है। ओके हुन जुमेरात नु मेरी फ्लाइट वापसी दी। वापस लाहौर दी। तो जी सर, लाहौर वापसी दी है। अड़ी ते पैदाइश ही हुई है दुबई दी, तो अनु दुबई दे बारे तुसी लाइक मोर और लेस लाइक नेटिव बॉर्न दुबई। लाहौर जाके की करोगे उन? लौट जाके कुछ नहीं करना, फादर का बिजनेस है, इसलिए मैं दोनों कंसल्ट करना चाह रहा हूँ। देखो सारा इतने जंपल सारा कुछ है, उन्होंने मैंने बाहर कर देता, तो इस वास्ते हाँ मैं सोच रहा कितने बाहर दी ट्राई करिए। दैट्स वंडरफुल, दैट्स ओके। पर इतने तुहानू होर कोई जॉब मिलती नहीं इतने दुबई? तुहानू जॉब मिल सकती है या कि इतने फ्यूचर की है कुछ भी नहीं है, दूसरी कोई और जॉब, दूसरी कंपनी? इतने फ्यूचर सर बहुत ही जॉब मार्केट ठीक नहीं, इतने दी जॉब बड़ा मुश्किल है लगना। ठीक है, जिनी ओके पे मैं कम करता सी, मैं 8.5-9 हज़ार लेंदा सी महीने दा। ते 9,000 दिरहम ओ जी सर, किन्ने किन्ने बन गए डॉलर है? US डॉलर? कर देना मैं तो 1 सेकंड। 3,000 डॉलर्स और 2,000 डॉलर्स? 8,500, 2,300 सर, 2,300 USD। यूएस डॉलर्स पर मंथ? यस सर। अच्छा, ठीक है। इस इज अ गुड सैलरी फॉर टेलर्स और नो? ठीक है सर, जिन्ना मैनू टाइम हो गया सी उस हिसाब नाल तो ठीक है। मैं मतलब ना फ्लैट सी, 2 बेडरूम, फैमिली इत्थे ही है मेरी, बच्चा भी न्याणा भी इत्थे ही है। ओके ओके अपन उते भी करेंगे टच। सो यू हैव नो ते अदर जॉब मैं लाइक कोई होर दूसरी, कोई नो टेलर जॉब या कोई बैंक जॉब तो आने के लिए कुछ सर, अवेलेबल नहीं है इसे? मैं तुहानू सच्ची गल दसा, मेरे नाल जिन्ने भी मेरे दोस्त सन वो भी मतलब वो भी ले ऑफ किते गए। ते वो ते बंदा रोज मतलब 200-200 जगह अप्लाई करी जा रहे, करी जा रहे, एक भी रिस्पॉन्स नहीं। बहुत खराब हालात ने तो मिडल ईस्ट।
ਵਾਓ ਵਾਓ ਪਰ ਮੈਂ ਤੁਹਾਨੂੰ ਦੱਸਾਂ ਕੁਝ ਇੰਟਰਸਟਿੰਗ ਗੱਲ ਸ਼ਾਇਦ ਮੈਂ 2 ਸਾਲ 2.5 ਸਾਲ ਪਹਿਲਾਂ ਦੁਬਈ ਆਏ ਸੀ ਇੱਕ ਕੋਈ ਸੈਮੀਨਾਰ ਦੇ ਸਿਲਸਿਲੇ 'ਚ ਆਏ ਸੀ ਦੋ ਵਾਰ ਆ ਚੁੱਕੇ ਦੁਬਈ ਐਕਚੁਲੀ ਤੁਹਾਡੇ ਬੁਰਜ ਖਲੀਫਾ ਸਾਹਮਣੇ ਇੱਕ ਹੋਟਲ ਹੈ ਹੋਟਲ ਹੈਗਨ ਬਰਗਰ ਉੱਥੇ ਮੈਂ ਸੈਮੀਨਾਰ ਕੀਤਾ ਤੁਹਾਡੇ ਜਿਹੜੇ ਸ਼ੇਖ ਜ਼ਾਇਦ ਐਕਸਪ੍ਰੈਸ ਵੇ ਆ ਉੱਥੇ ਗੱਡੀਆਂ ਚਲਾਉਂਦੀ ਸੀ ਫਾਸਟ ਇੱਧਰ ਉੱਧਰ ਸੋ ਜੋ ਕੁਛ ਦੇਖਿਆ ਮੈਂ ਐਜ਼ ਅ ਫਰੋਮ ਦਾ ਪੁਆਇੰਟ ਆਫ ਵਿਊ ਟੂਰਿਸਟ ਮੈਨੂੰ ਲੱਗਿਆ ਕਿ ਦੁਬਈ ਇਜ਼ ਅ ਗੁੱਡ ਪਲੇਸ ਮੈਂ ਕਿਸੇ ਇੱਕ ਲਾਅ ਫਰਮ ਨਾਲ ਗੱਲ ਕਰ ਰਿਹਾ ਸੀ ਮੈਂ ਉਹਨਾਂ ਨੂੰ ਕਿਹਾ ਬਾਈ ਤੁਸੀਂ ਮੈਨੂੰ ਕੋਈ ਜੋਬ ਦੇ ਦਿਓ ਮੈਂ ਵੀ ਰਹਿਣਾ ਚਾਹੁੰਦਾ ਕਿ ਮੈਂ ਦੁਬਈ ਰਹਿਣਾ 6 ਮਹੀਨੇ ਲਈ ਐਟਲੀਸਟ ਵਿਲ ਸੀ ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਦੁਬਈ ਦੁਬਈ ਦੀ ਮਾਰਕੀਟ ਵਾਕਈ ਟਾਈਟ ਹੈ ਵਾਕਈ ਮੁਸ਼ਕਿਲ ਹਾਲਾਤਾਂ 'ਚ ਰਹਿ ਰਹੇ ਲੋਕ ਸੋ ਇਟ ਇਟਸ ਅ ਰਿਐਲਿਟੀ ਚੈੱਕ ਫੋਰ ਮੀ ਆਲਸੋ ਕਿ ਐਵਰੀਥਿੰਗ ਇਜ਼ ਨੋਟ ਰੋਜ਼ੀ ਸੋ ਚਲੋ ਮਤਲਬ ਕਿ ਜੋਬ ਮਾਰਕੀਟ ਮੁਸ਼ਕਿਲ ਹੈ ਤੁਹਾਡਾ ਕੋਈ ਫਿਊਚਰ ਨਹੀਂ ਹੈ ਇੱਥੇ ਮੁਸਤਕਬਲ ਤੁਹਾਡਾ ਕੋਈ ਦਿਸਦਾ ਨਹੀਂ ਹੈ ਕਿ ਕੀ ਹੋਣਾ ਇੱਧਰ ਸੋ ਐਂਡ ਦੈਨ ਯੂ ਹੈਵ ਟੂ ਗੋ ਬੈਕ ਟੂ ਲਾਹੌਰ ਯੂ ਹੈਵ ਅ ਪਾਕਿਸਤਾਨੀ ਪਾਸਪੋਰਟ ਉੱਥੇ ਜਾ ਕੇ ਆਪਣੇ ਫਾਦਰ ਨਾਲ ਕੰਮ ਕਰੋਗੇ ਸਰ ਐਗਜ਼ੈਕਟਲੀ ਮੇਰੇ ਫਾਦਰ ਉੱਥੇ ਕੰਮ ਕਰਦੇ ਨੇ ਰੀਅਲ ਏਸਟੇਟ ਦਾ ਰੀਅਲ ਏਸਟੇਟ ਉੱਥੇ 3 ਸਾਲ ਰੀਅਲ ਏਸਟੇਟ ਬ੍ਰੋਕਰ ਔਰ ਵਾਟ ਡੂ ਯੂ ਮੀਨ ਰੀਅਲ ਏਸਟੇਟ ਵਾਟ ਡਸ ਹੀ ਨੋ ਹੀ ਹੈਜ਼ ਅ ਰੀਅਲ ਏਸਟੇਟ ਆਫਿਸ ਹੈ ਉਨਕਾ ਸੋ ਬੇਸਿਕਲੀ ਉਹ ਕੰਸਟਰਕਟ ਕਰਦੇ ਨੇ ਲੈਂਡ ਆਪ ਖਰੀਦਦੇ ਨੇ ਕੰਸਟਰਕਟ ਕਰਕੇ ਵੇਚਦੇ ਨੇ ਅੱਗੇ ਅੱਛਾ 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 ਲਾਈਕ ਅ ਪ੍ਰੋਪਰਟੀ ਡਿਵੈਲਪਰ ਬਿਲਕੁਲ ਠੀਕ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਝ ਮੁਲਾਜ਼ਮ ਵਗੈਰਾ ਰੱਖੇ ਆ ਤੁਸੀਂ ਕੰਮ ਕਰੋਗੇ ਐਸ ਕਿਸ ਤਰ੍ਹਾਂ ਕੰਮ ਕਰੋਗੇ ਕਿਸ ਤਰ੍ਹਾਂ ਨਹੀਂ ਉਹਨਾਂ ਦੇ ਪਾਰਟਨਰ ਨੇ ਠੀਕ ਹੈ ਇੱਕ ਦੋ ਪਾਰਟਨਰ ਨੇ ਐਗਜ਼ੈਕਟਲੀ ਮੈਨੂੰ ਨਹੀਂ ਪਤਾ ਸਟੋਰੀ ਕੀ ਆ ਤੇ ਉਹਨਾਂ ਉਹ ਹਾਇਰ ਕਰਦੇ ਨੇ ਟੀਮ ਮਤਲਬ ਤੇ ਉਹ ਬਿਲਡ ਕਰਦੇ ਨੇ ਤੇ ਵੇਚਦੇ ਨੇ ਅੱਗੇ ਸਮਝ ਗਿਆ ਸੰਡਕ ਲਾਈਕ ਅ ਇਨਵੈਸਟਰ ਠੀਕ ਹੈ ਤੇ ਉੱਥੇ ਜਾ ਕੇ ਕਰੋਗੇ ਤੁਸੀਂ ਉਹਨਾਂ ਦਾ ਕੰਮ ਠੀਕ ਹੈ ਇਟਸ ਓਕੇ ਸੋ ਫਲਾਈਟ ਬੁੱਕ ਹੋ ਗਈ ਜਾ ਰਹੇ ਪੱਕਾ ਯੂ ਆਰ ਗੋਇੰਗ ਬੈਕ ਬਿਲਕੁਲ ਮੈਂ ਤੇ ਬਹੁਤ ਖੁਸ਼ ਹਾਂ ਪਿੱਛੇ ਜਾ ਰਹੇ ਹਾਂ ਵਾਪਸ ਲਾਹੌਰ ਇੱਥੇ ਬਾਕੀ ਕੁਝ ਨਹੀਂ ਹੈ ਅੱਛੀ ਚੀਜ਼ ਹੈ ਚਲੋ ਫਲਾਈਟ ਬੁੱਕ ਹੋ ਗਈ ਹੈ 26 ਨੂੰ ਮੈਂ ਜਾ ਰਿਹਾ ਠੀਕ ਹੈ ਤੁਸੀਂ ਕਿਹਾ ਕਿ ਤੁਸੀਂ ਮੈਰਿਡ ਹੋ ਤੁਹਾਡੇ ਬੱਚੇ ਹੈ ਹੋਰ ਉਹਨਾਂ ਦੀ ਦੱਸੋ ਕਿ ਵਾਈਫ ਦੀ ਕੀ ਕੁਆਲੀਫਿਕੇਸ਼ਨ ਹੈ ਉਹ ਦੱਸੋ ਜਰਾ ਅੱਛਾ ਜੀ ਵਾਈਫ ਨੇ ਕੀਤਾ ਬੈਚਲਰ ਇਨ ਸਾਇੰਸ 2000 ਬੈਚਲਰ ਇਨ ਕੰਪਿਊਟਰ ਸਾਇੰਸ ਓਕੇ ਐਂਡ ਸ਼ੀ ਗ੍ਰੈਜੂਏਟ ਇਨ 2017 ਓਕੇ ਆਈ ਥਿੰਕ ਜਨਵਰੀ অর ਫੈਬਰੀ ਓਕੇ ਉਹ ਵੀ ਇਹਨਾਂ ਦੀ ਪੈਦਾਇਸ਼ ਇੱਥੇ ਦੁਬਈ ਦੀ ਹੈ ਕਿ ਉਹ ਪਾਕਿਸਤਾਨ ਤੋਂ ਆਏ ਹੈ ਸਿੱਧੇ ਉਹ ਪਾਕਿਸਤਾਨ ਤੋਂ ਆਏ ਨੇ ਲੇਕਿਨ ਉਹਨਾਂ ਨੇ ਆਪਣੀ ਸਟੱਡੀਜ਼ ਜਿਹੜੀ ਕੀਤੀ ਉਹਨਾਂ ਨੇ ਕੰਪਲੀਟ ਕੀਤੀ ਨੇ ਸਾਊਦੀਆ ਦੇ ਵਿੱਚ ਅੱਛਾ ਅੱਛਾ ਬੈਚਲਰ ਲੈਟ ਮੀ ਜਸਟ ਰੀਫਰੇਸ ਇਟ ਬੈਚਲਰ ਆਫ ਕੰਪਿਊਟਰ ਸਾਇੰਸ ਇਨ 2017 ਤੇ ਫਿਰ ਉਹ ਜੌਬ ਐਕਸਪੀਰੀਅੰਸ ਕੀ ਰਿਹਾ ਉਹਨਾਂ ਦਾ ਇਸ 2 ਸਾਲ ਦੇ ਟਾਈਮ ਜੌਬ ਐਕਸਪੀਰੀਅੰਸ ਉਹਨਾਂ ਦਾ ਕੁਝ ਨਹੀਂ ਰਿਹਾ ਉਹਨਾਂ ਨੇ 2017 ਦੇ ਵਿੱਚ ਜਦੋਂ ਉਹਨੇ ਕੀਤੀ ਗ੍ਰੈਜੂਏਸ਼ਨ 2017 ਕੇ ਐਂਡ ਮੇ ਸਾਡੀ ਸ਼ਾਦੀ ਹੋ ਗਈ ਜੇ ਓਕੇ ਤੇ 1 ਸਾਲ ਦਾ ਫਿਰ 2018 ਮਤਲਬ ਲੰਘ ਗਿਆ ਸਾਰਾ 2019 ਦਾ ਹੁਣ ਸਟਾਰਟ ਦੇ ਅਪ੍ਰੈਲ ਦੇ ਵਿੱਚ ਸਾਡੀ ਡਾਟਰ ਹੋਈ ਹੈ ਡਾਟਰ ਹੋਈ ਹੈ ਠੀਕ ਹੈ ਠੀਕ ਹੈ ਡਾਟਰ ਦੀ ਮਤਲਬ ਉਮਰ ਹੈ 1 ਸਾਲ 1 ਇਅਰ 8 ਮੰਥਸ 8 ਮੰਥਸ ਓਕੇ ਪਰ ਵਾਈਫ ਦਾ ਕੋਈ ਪ੍ਰੋਫੈਸ਼ਨਲ ਐਕਸਪੀਰੀਅੰਸ ਕੁਝ ਨਹੀਂ ਹੈ ਨਹੀਂ ਉਹਨਾਂ ਦਾ ਐਕਸਪੀਰੀਅੰਸ ਕੁਝ ਨਹੀਂ ਹੈ ਵਰਕ ਐਕਸਪੀਰੀਅੰਸ ਉਹਨਾਂ ਦਾ ਇੱਕ ਬਣਾਇਆ ਸੀ ਬਣਾਇਆ ਮਤਲਬ ਸ਼ਾਦੀ ਤੋਂ ਪਹਿਲੇ ਉਹਨਾਂ ਦਾ ਹੈਗਾ ਇੱਕ ਕੀ ਕਹਿੰਦੇ ਨੇ ਕੰਪਨੀ ਦੇ ਵਿੱਚ ਇੱਕ ਲੈਟਰ ਬਣਵਾਇਆ ਸੀ ਮਤਲਬ ਅਪਲਾਈ ਕਰਨ ਵਾਸਤੇ ਕੀਤਾ ਵੈਸੇ ਕੁਛ ਨਹੀਂ ਉਹਨਾਂ ਨੇ ਇੱਕ ਲੈਟਰ ਅਸੀਂ ਬਣਵਾਇਆ ਸੀ ਕਿ 1 ਸਾਲ ਉਹਨਾਂ ਨੇ ਵਰਕ ਕੀਤਾ ਲੇਕਿਨ ਉਹ ਮੈਂ ਯੂਜ਼ ਨਹੀਂ ਕੀਤਾ ਕਦੀ ਵੀ ਲੈਟ ਮੀ ਅੰਡਰਸਟੈਂਡ ਕਿ ਬਈ ਸੱਚਾਈ ਨਹੀਂ ਹੈ ਕਿ ਉਹਨਾਂ ਨੇ ਕੰਮ ਕੀਤਾ ਬਸ ਤੁਸੀਂ ਇਹ ਵੀ ਮਤਲਬ ਜਸਟ ਅ ਲੈਟਰ ਟੂ ਦਿਖਾਉਣ ਵਾਸਤੇ ਬਿਲਕੁਲ ਦਿਖਾਉਣ ਵਾਸਤੇ ਯਾ ਓਕੇ ਕੰਪਿਊਟਰ ਸਾਇੰਸ ਉਹਨਾਂ ਨੇ ਪੜ੍ਹਾਈ ਕੀਤੀ ਉਹਨਾਂ ਨੂੰ ਇੰਟਰਸਟ ਹੈ ਕੰਪਿਊਟਰ ਸਾਇੰਸ ਦਾ ਯਾ ਕਿ ਰਸ਼ੀਸ ਫੋਗਾਟ ਇਨ ਐਵਰੀਥਿੰਗ ਮਤਲਬ ਉਹਨਾਂ ਨੂੰ ਕੁਝ ਯਾਦ ਹੈ ਕੰਪਿਊਟਰ ਦੇ ਬਾਰੇ ਨਹੀਂ ਉਹਨਾਂ ਨੂੰ ਇੰਟਰਸਟ ਹੈ ਉਹਨਾਂ ਦਾ ਜੀਪੀਏ 3.2 ਹੈ ਅੱਛਾ ਇੰਟਰਸਟ ਹੈ ਉਹਨਾਂ ਦਾ ਅੱਗੇ ਦੇ ਵਿੱਚ ਪਰਸਿਊ ਕਰਨ ਦਾ ਅੱਛਾ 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 ਦੈਟਸ ਓਕੇ ਮੈਨੂੰ ਇਹ ਲੱਗਦਾ ਕਿ ਬਿਫੋਰ ਆਈ ਕਮ ਟੂ ਦੈਟ ਪੋਜੀਸ਼ਨ ਬੋਥ ਹਸਬੈਂਡ ਵਾਈਫ ਤੁਸੀਂ ਕਿਤੇ ਹੋਰ ਟਰੈਵਲ ਹਿਸਟਰੀ ਤੋਂ ਤੁਸੀਂ ਕੀਤੀ ਹੈ ਹੈਵ ਯੂ ਬੀਨ ਟੂ ਸਮ ਕੰਟਰੀ ਯੂਰਪ ਅਮਰੀਕਾ ਆਸਟ੍ਰੇਲੀਆ ਵਗੈਰਾ ਗਏ ਹੋ ਕਿ ਪਾਸਪੋਰਟ ਤੇ ਵੀਜ਼ੇ ਲੱਗੇ ਕਿਸੇ ਪੁਰਾਣੇ ਕਿ ਨਹੀਂ ਕਿੱਥੇ ਯੂਰਪ ਨਹੀਂ ਗਏ ਵਾਈਫ ਦੀ ਹੈਗੀ ਟਰਕੀ ਦੀ ਇਜੀਪਟ ਦੀ ਇਸ ਜਗ੍ਹਾ ਦੀ ਹੈਗੀ ਅੱਛਾ ਅੱਛਾ ਠੀਕ ਹੈ ਠੀਕ ਸੋ ਅੱਛਾ ਬੇਬੀ ਤਾਂ ਬਹੁਤ ਛੋਟਾ ਹੈ ਇਸ ਵਕਤ ਸੋ ਤੁਸੀਂ ਨਾ ਤੁਸੀਂ ਜਾ ਰਹੇ ਹੋ ਵਾਪਸ ਯੋਰ ਵਾਈਫ ਐਂਡ ਚਾਈਲਡ ਆਰ ਆਲਸੋ ਗੋਇੰਗ ਵਿਦ ਯੂ ਉਹ ਵੀ ਨਾਲ ਤੁਹਾਡੇ ਜਾ ਰਹੇ ਪਾਕਿਸਤਾਨ ਬਿਲਕੁਲ ਸਰ ਸਾਰੀ ਫੈਮਿਲੀ ਬਾਏ ਬਾਏ ਕਰਕੇ ਜਾ ਰਹੀ ਹੈ ਠੀਕ ਹੈ ਠੀਕ ਬਿਲਕੁਲ ਕੈਨੇਡਾ ਕੀ ਕਨੈਕਸ਼ਨ ਹੈ ਆਪਣਾ ਕੈਨੇਡਾ ਵਿੱਚ ਤੁਹਾਡੀ ਕੀ ਰਿਸਰਚ ਹੈ ਕੈਨੇਡਾ ਦੇ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ ਜਾਂ ਕੈਨੇਡਾ ਦਾ ਕੋਈ ਤੁਹਾਡਾ ਕੋਈ ਵਾਕਫ ਹੈ ਇੱਥੇ ਦੋਸਤ ਵਰਮਿਤ ਕੌਣ ਹੈ ਇੱਧਰ ਹਾਊ ਇਜ਼ ਕੈਨੇਡਾ ਇਜ਼ ਇੰਪੋਰਟੈਂਟ ਟੂ ਯੂ
ਕੈਨੇਡਾ ਮੇਰੇ ਕਜ਼ਨ ਰਹਿੰਦੇ ਨੇ, ਦੋ ਭਰਾ ਨੇ, ਦੋ ਦੋ ਭਰਾ ਨੇ ਇਕੱਠੇ, ਮੇਰੇ ਕਜ਼ਨ ਨੇ, ਉਹ ਰਹਿੰਦੇ ਨੇ ਉੱਥੇ, ਉੱਥੇ ਕਜ਼ਨ? ਵਾਟ ਯੂ ਮੀਨ ਬੈਚਲਰ ਕਜ਼ਨ? ਕੀਤਾ ਵਾਟ ਹੈ ਯੂ ਮੀਨ ਉਹਨਾਂ ਨੇ। ਕਜ਼ਨ? ਮਤਲਬ ਕਿ ਚਾਚੀ, ਮਾਮੀ, ਫੂਫੀ, ਕੌਣ ਕੌਣ ਹੈ ਉਹਨਾਂ ਦੇ ਬੇਟੇ, ਕੌਣ ਹੈ ਖਾਲਾ, ਕਜ਼ਨ? ਖਾਲਾ ਹੁੰਦੀ ਹੈ ਨਾ ਜਿਹੜੀ, ਹਾਂ ਮਾਸੀ ਹੁੰਦੀ ਹੈ, ਮਾਸੀ ਖਾਲਾ। ਹਾਂਜੀ ਉਹਦੇ ਦੋ ਖਾਲਾ, ਪੁੱਤਰ ਆਈ ਨੇ ਆਈ ਨੋ ਆਈ ਨੋ ਉੱਥੇ। ਖਾਲਾ, ਆਈ ਵਾਚ ਦਾ ਤੁਹਾਡੇ ਜਿਹੜੇ ਪਾਕਿਸਤਾਨ ਸੀਰੀਅਲ ਮੈਂ ਦੇਖਦਾ, ARY ਤੇ ਤੁਹਾਡੇ ਆਉਂਦੇ, ਉਹਦੇ ਵਿੱਚ ਹੁੰਦਾ ਖਾਲਾ ਆ ਗਿਆ ਜੀ, ਖਾਲੂ ਆ ਗਿਆ, ਫੁੱਫੋ ਆ ਗਈ, ਫੁੱਫੀ ਆ ਗਈ, ਉਹ ਮੈਂ ਦੇਖਦਾ ਹੁੰਦਾ। ਆਈ ਆਈ ਅੰਡਰਸਟੈਂਡ ਖਾਲਾ। ਸੋ ਖਾਲਾ ਖਾਲਾ ਦੇ ਬੇਟੇ ਹਨ? ਜੀ ਦੋਵੇਂ ਨੇ ਉੱਥੇ, ਤੇ ਇੱਕ ਨੇ ਤਾਂ ਆਪਣਾ ਬੈਚਲਰ ਕੀਤਾ, ਕਰ ਲਿਆ ਮੁਕੰਮਲ, ਤੇ ਉਹ ਜੋਬ ਕਰ ਰਿਹਾ ਵਰਕ ਪਰਮਿਟ ਤੇ, ਅੱਛਾ, ਤੇ ਪੜ੍ਹਾਈ ਦੀ, ਕੋਈ ਪੜ੍ਹਾਈ ਦੀ, ਗਵਰਨਮੈਂਟ ਕੀ ਜੋਬ ਹੈ। ਓਕੇ ਹਾਂ, ਠੀਕ ਹੈ। ਤੇ ਦੂਜਾ ਦੂਸਰਾ? ਦੂਜਾ ਜਿਹੜਾ ਹੈਗਾ ਉਹ ਬੈਚਲਰ ਕਰ ਰਿਹਾ ਜੀ, ਉਹ ਰਹਿੰਦੇ ਨੇ ਓਕੇ, ਮਨੀਟੋਬਾ, ਦੈਟਸ ਯੂਨੀਵਰਸਿਟੀ ਆਫ ਮਨੀਟੋਬਾ ਦੇ ਵਿੱਚ ਪੜ੍ਹਦਾ। ਦੈਟਸ ਫਾਈਨ। ਸੋ ਦੇ ਵੈਂਟ ਐਜ਼ ਅ ਸਟੂਡੈਂਟ ਵੀਜ਼ਾ ਫਰਮ ਪਾਕਿਸਤਾਨ, ਨੋ ਨੋ, ਸਟੂਡੈਂਟ? ਉਹ ਵੀ ਇੱਥੇ ਹੀ ਰਹਿੰਦਾ ਸੀ, ਅੱਛਾ, ਤੇ ਦੁਬਈ, ਉਹ ਦੁਬਈ ਤੋਂ ਗਏ ਇੱਧਰ। ਸਟੂਡੈਂਟ ਵੀਜ਼ਾ? ਜੀ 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 ਅੱਛਾ ਜੀ ਅੱਛਾ ਇੱਥੇ ਵੀ ਤੁਹਾਡੇ ਤੁਹਾਡੇ ਵਾਂਗੂ ਮਤਲਬ ਕੰਮ ਕਰਦੇ ਸਨ ਇਸ ਤਰ੍ਹਾਂ, ਜੋ ਵੀ ਕੋਈ ਜੋਬ ਵਗੈਰਾ ਜੋ ਵੀ ਕੁਛ ਹੈ? ਨਹੀਂ, ਉਹ ਸਿੱਧਾ 12ਵੀਂ ਤੋਂ ਬਾਅਦ ਚਲੇ ਗਏ। 12ਵੀਂ ਤੋਂ ਬਾਅਦ ਚਲੇ ਗਏ, ਠੀਕ ਹੈ ਠੀਕ ਹੈ। ਕੋ ਖੁਸ਼ ਹੈ ਮੈਨੀਟੋਬਾ? ਆਹੋ ਤੇ ਆਉਣਾ ਨਹੀਂ ਚਾਹੁੰਦੇ। ਸਾਡੀ ਕੰਟਰੀਆਂ ਦਾ ਇਹ ਹਿਸਾਬ ਹੈ ਐਕਚੁਅਲੀ, ਜਿਹੜੇ ਇੰਡੀਅਨ ਸਬ ਕੰਟੀਨੈਂਟ ਤੋਂ ਇੱਕ ਵਾਰ ਨਿਕਲਿਆ ਨਾ, ਉਹ ਕਹਿੰਦਾ ਮੁੜ ਕੇ ਆਪਾਂ ਦੇਖਣਾ ਨਹੀਂ ਹੈ, ਉਧਰ ਉਧਰ ਨੂੰ ਜਾਣਾ, ਬਸ ਇੱਧਰ ਨੂੰ ਅੱਗੇ ਹੀ ਦੇਖੋ ਬਸ। ਚਲੋ ਡੈਟਸ ਫਾਈਨ। ਹੋਰ ਆਪਣੀ ਕੋਈ ਇਮੀਜੀਏਟ ਫੈਮਿਲੀ ਤਾਂ ਕੋਈ ਨਹੀਂ ਹੈ? ਬ੍ਰਦਰ, ਸਿਸਟਰ, ਰੀਅਲ ਬ੍ਰਦਰ, ਸਿਸਟਰ, ਰੀਅਲ ਫਾਦਰ, ਗ੍ਰੈਂਡ ਫਾਦਰ, ਨੋਬਡੀ ਇਨ ਕੈਨੇਡਾ, ਰਾਈਟ? ਨਹੀਂ, ਬਿਲਕੁਲ ਔਰ ਨਹੀਂ। ਤੁਸੀਂ ਤੁਸੀਂ ਆਪ ਕਿੰਨੇ ਰੀਅਲ ਬ੍ਰਦਰ ਸਿਸਟਰ ਕਿੰਨੇ ਹੋ? ਇੱਕ ਮੇਰਾ ਵੱਡਾ ਭਰਾ ਹੈ, ਉਹ ਹਾਂ ਇੱਥੇ ਦੁਬਈ ਦੇ ਵਿੱਚ ਹੈਗਾ, ਇੱਥੇ ਕੰਮ ਹਾਂ ਕਰਦਾ ਗਵਰਨਮੈਂਟ ਜੌਬ 'ਚ, ਹਾਂ ਟੈਲੀਕਮਿਊਨੀਕੇਸ਼ਨ ਵਿੱਚ, ਹਾਂ ਹਾਂ ਤੇ ਸਿਸਟਰ ਉਹ ਵੀ ਮੇਰੇ ਤੋਂ ਵੱਡੀ ਹੈ, ਉਹ ਪਾਕਿਸਤਾਨ 'ਚ ਮੈਰਿਡ ਨੇ। ਅੱਛਾ। ਬ੍ਰਦਰ ਜਿਹੜੇ ਗਵਰਨਮੈਂਟ ਜੌਬ ਕਰਦੇ ਆ ਦੁਬਈ, ਉਹਨਾਂ ਵੱਲੋਂ ਕੋਈ ਤੁਹਾਡੇ ਲਈ ਇੰਪਲੋਇਮੈਂਟ ਦੀ ਹੈਲਪ ਨਹੀਂ ਹੈ ਦੁਬਈ? ਮੈਂ ਕਹਿ ਰਿਹਾ ਕੋਈ ਕੁਛ ਵੀ ਨਹੀਂ ਕਰ ਸਕਦਾ, ਹਾਲਾਂਕਿ ਮੇਰੇ ਇੱਕ ਮਾਮੂ ਨੇ, ਉਹ ਵੀ ਇੱਥੇ ਨੇ, ਉਹ ਹਾਂ, ਬੈਂਕ 'ਚ ਲੱਗੇ ਨੇ, ਉਹ ਵੀ ਕੁਛ ਨਹੀਂ ਕਰ ਪਾ ਰਹੇ ਕਿਉਂਕਿ ਬੜਾ ਟਾਇਟ ਨੇ ਹਾਲਾਤ। ਬੜਾ ਟਾਈਟ ਹੈ। ਦੈਟਸ ਵਨ। ਓਕੇ, ਦੇਖੋ ਇਸ ਤਰ੍ਹਾਂ ਹੈ, ਜੋ ਕੈਨੇਡਾ ਦਾ ਤੁਹਾਡਾ ਜਿਹੜਾ ਮਨਸੂਬਾ ਹੈ ਨਾ, ਯੂ ਆਰ 29 ਈਅਰਸ ਆਫ ਏਜ, ਤੁਹਾਡੀ ਜਿਹੜੀ ਬੈਚਲਰਸ ਡਿਗਰੀ ਹੈ ਇਨ ਇਨ ਬੈਚਲਰਸ ਲੈਵਲ, ਤੁਹਾਡੇ ਜਿਹੜੇ ਪੁਆਇੰਟਸ ਬਣ ਨਹੀਂ ਸਕਦੇ ਟੂ ਅਪਲਾਈ ਫੋਰ ਪਰਮਨੈਂਟ ਇਮੀਗ੍ਰੇਸ਼ਨ ਟੂ ਕੈਨੇਡਾ। ਦੈਟਸ ਬੀ ਵੈਰੀ ਫਰੈਂਕ ਐਟ ਦਿਸ, ਕਿਉਂਕਿ ਤੁਹਾਡਾ ਜਿਹੜਾ ਜੋਬ ਐਕਸਪੀਰੀਅੰਸ ਹੈ ਦੈਟ ਇਜ਼ ਨਾਟ ਸਕਿੱਲ ਅਕੋਰਡਿੰਗ ਟੂ ਕੈਨੇਡੀਅਨ ਜੋ ਅਸੈਸਮੈਂਟ ਹੈ, ਟੇਲਰਡ ਐਕਸਪੀਰੀਅੰਸ ਵਿਲ ਨਾਟ ਕਾਊਂਟ ਇਟ। ਦੂਸਰਾ, ਤੁਹਾਡੀ ਜਿਹੜੀ ਡਿਗਰੀ ਹੈ ਵਿਚ ਇਜ਼ ਲੈਸ ਦੈਨ ਮਾਸਟਰਸ, ਉਹ ਵੀ ਇੱਕ ਯੂ ਨੋ ਇਟਸ ਨਾਟ ਗੋਇੰਗ ਟੂ ਮੇਕ ਇਨਫ ਪੁਆਇੰਟਸ। ਤੀਸਰੀ ਚੀਜ਼ ਹੈ ਕਿ ਤੁਹਾਡੇ ਕੋਲ ਆਈਲੈਟਸ ਸਕੋਰ ਨਹੀਂ ਹੈ, ਆਈਲੈਟਸ ਸਕੋਰ ਕਰੋਗੇ ਤਾਂ ਪਤਾ ਲੱਗਿਆ। ਸੋ ਇਹ ਸਾਰੇ ਹਾਲਾਤਾਂ ਨੂੰ ਦੇਖ ਕੇ ਤੁਹਾਡੀ ਇਮੀਗ੍ਰੇਸ਼ਨ ਦੀ ਫਾਈਲ ਲੱਗ ਨਹੀਂ ਸਕਦੀ ਵਿਚ ਇਜ਼ ਔਨ ਅ ਸਕਿੱਲ ਬੇਸਿਸ, ਦੈਟ ਇਜ਼ ਨੰਬਰ ਵਨ ਆਪਸ਼ਨ। ਦੂਸਰਾ ਆਪਸ਼ਨ ਹੈ ਕਿ ਤੁਹਾਨੂੰ ਕੋਈ ਜੋਬ ਆਫਰ ਕਰੇ ਕੋਈ ਕੈਨੇਡਾ ਤੋਂ, ਕੋਈ ਇੰਪਲੋਇਰ ਕੋਈ ਤੁਹਾਨੂੰ ਜੋਬ ਆਫਰ ਕਰੇ। ਜੋਬ ਆਫਰ ਦੀ ਸਿਚੁਏਸ਼ਨ ਤੁਸੀਂ ਦੇਖ ਰਹੇ ਹੋ, ਦੁਬਈ ਵੀ ਟਾਈਟ ਹੈ, ਸਾਰੀ ਦੁਨੀਆ 'ਚ ਟਾਈਟ ਹੈ ਜੋਬ ਆਫਰ, ਜੋਬ ਆਫਰ ਕੋਈ ਹੈ ਹੀ ਨਹੀਂ ਹੈ, ਮਤਲਬ ਲਿਟਰਲੀ ਦਿਸ ਇਜ਼ ਅ ਚੈਲੰਜ ਟੂ ਗੈਟ ਦ ਰੀਅਲ ਸਕਿੱਲ ਜੋਬ ਆਫਰ। ਜਦ ਤੱਕ ਕੋਈ ਜੋਬ ਆਫਰ ਤੁਹਾਨੂੰ ਨਹੀਂ ਕਰਦਾ, ਤੁਸੀਂ ਵਰਕ ਵੀਜ਼ਾ ਅਪਲਾਈ ਕਰਕੇ ਆਪਣੇ ਪਰਿਵਾਰ ਨੂੰ, ਆਪਣੀ ਫੈਮਿਲੀ ਨੂੰ ਲਿਜਾ ਨਹੀਂ ਸਕਦੇ। ਸੋ ਦੈਟ ਇਜ਼ ਨੰਬਰ ਟੂ। ਨੰਬਰ ਥਰੀ ਇਜ਼ ਕਾਲ ਇਨਵੈਸਟਰ ਵੀਜ਼ਾ, ਤੁਸੀਂ ਅਗਰ ਤੁਹਾਡੇ ਕੋਲ ਪੈਸੇ ਹੈ 2-3 ਮਿਲੀਅਨ ਡਾਲਰ ਜਾਂ ਹਾਫ ਅ ਮਿਲੀਅਨ ਡਾਲਰ ਤੱਕ ਵੀ ਮਿਨੀਮਮ ਹੈ, ਤੁਸੀਂ ਉਸ ਚੀਜ਼ ਨੂੰ ਇਨਵੈਸਟ ਕਰਕੇ ਮੈਨੀਟੋਬਾ ਵਿੱਚ ਆਪਣੀ ਕੋਈ ਦੁਕਾਨ, ਬਿਜ਼ਨਸ, ਇੰਡਸਟਰੀ ਇਸਟੈਬਲਿਸ਼ ਕਰਕੇ ਤੁਸੀਂ ਉਹ ਕਰ ਲਓ। ਸੋ ਦੈਟ ਇਜ਼ ਦ ਆਪਸ਼ਨ ਨੰਬਰ ਥਰੀ, ਬਟ ਆਈ ਡੋਂਟ ਥਿੰਕ ਯੂ ਹੈਵ ਦੈਟ ਮਚ ਅਮਾਊਂਟ ਆਫ ਮਨੀ। ਜਿਹੜਾ ਆਖਰੀ, ਜਿਹੜਾ ਚੌਥਾ ਅਤੇ ਆਖਰੀ ਜਿਹੜਾ ਆਪਸ਼ਨ ਬਚਿਆ ਹੈ, ਉਹ ਹੈ ਪੜ੍ਹਾਈ ਦਾ। ਪੜ੍ਹਾਈ ਮਤਲਬ ਕਿ ਯੂ ਗੋ ਜਸਟ ਲਾਈਕ, ਜਿਹੜਾ ਤੁਸੀਂ ਇਗਜ਼ਾਮਪਲ ਦੇ ਚੁੱਕੇ ਹੋ ਤੁਹਾਡੇ ਜਿਹੜੇ ਖਾਲਾ ਖਾਲਾ ਦੇ ਬੇਟੇ, ਅਤੇ ਪੜ੍ਹਾਈ ਦੇ ਤੌਰ 'ਤੇ ਜਾਓ, ਸਟੱਡੀ ਵੀਜ਼ਾ ਅਪਲਾਈ ਕਰੋ, ਸਟੱਡੀ ਵੀਜ਼ਾ ਦੇ ਤੌਰ 'ਤੇ ਤੁਸੀਂ ਜਾਓਗੇ, ਯੂ ਕੈਨ ਸਟੱਡੀ ਸਮਥਿੰਗ ਜੋ ਵੀ ਤੁਸੀਂ ਪੜ੍ਹਨਾ ਹੈ, ਸਟੱਡੀ ਦੇ ਬਾਅਦ ਫਿਰ ਤੁਹਾਨੂੰ ਵਰਕ ਪਰਮਿਟ ਇੱਕ ਮਿਲੇਗਾ, ਉਸ ਆਪਸ਼ਨ ਨੂੰ ਲੈ ਕੇ ਤੁਸੀਂ ਐਕਸਪੀਰੀਅੰਸ ਲਓਗੇ, ਐਕਸਪੀਰੀਅੰਸ ਦੇ ਬਾਅਦ ਹੈਜ਼ ਟੂ ਬੀ ਕੁਆਲੀਫਾਇੰਗ ਐਕਸਪੀਰੀਅੰਸ, ਉਹਦੇ ਬਾਅਦ ਤੁਸੀਂ ਫਿਰ ਆਪਣੀ ਇਮੀਗ੍ਰੇਸ਼ਨ ਦੀ ਫਾਈਲ ਲਾ ਸਕਦੇ ਹੋ। ਤਾਂ ਹੋਲ ਪ੍ਰੋਸੈਸ ਮੇ ਟੇਕ ਫਰੋਮ ਨਾਓ ਟਿਲ ਅਨਦਰ ਅਬਾਊਟ 4 to 5 ਈਅਰਸ ਮਿਨੀਮਮ, ਲੇਕਿਨ 5 ਸਾਲ ਦੇ ਬਾਅਦ ਤੁਹਾਨੂੰ ਯੂ ਵਿਲ ਸੀ ਅ ਲਾਈਟ ਐਟ ਦ ਐਂਡ ਆਫ ਦ ਟਨਲ, ਤੁਹਾਨੂੰ ਪਤਾ ਲੱਗ ਜਾਏਗਾ ਕਿ ਹਾਂ PR ਦੀ ਤੁਹਾਡੀ ਫਾਈਲ ਹੋ ਰਹੀ ਹੈ। ਜਿਹੜੀ ਮੇਜਰ ਕੰਟਰੀ, ਮੇਜਰ ਡਿਵੈਲਪ ਕੰਟਰੀਜ਼ ਹੈ ਜਿਸ ਤਰ੍ਹਾਂ ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਇੰਗਲੈਂਡ ਹੈ, ਕੈਨੇਡਾ ਹੈ, ਈਵਨ ਅਮੈਰੀਕਾ ਟੂ ਸਮ ਐਕਸਟੈਂਡ, ਇਹ ਸਾਰੇ ਇਹ ਵੈਸਟਰਨਾਈਜ਼ ਕੰਟਰੀ ਵਿੱਚ ਆਪਸ਼ਨ ਹੈ ਕਿ ਦਿਸ ਇਜ਼ ਦ ਵੇ ਯੂ ਕੈਨ ਐਕਚੁਅਲੀ ਗੈਟ ਦ ਇਮੀਗ੍ਰੇਸ਼ਨ। ਪਰ ਹਾਂ, ਇੱਕ ਟਾਈਮ ਲੱਗਦਾ, ਲੇਕਿਨ ਪੋਸਿਬਿਲਿਟੀ ਹੈ। ਸਵਾਲ ਸਵਾਲ ਅਸਲੀ ਸਵਾਲ ਹੁਣ ਤੁਹਾਡਾ ਇਹ ਆ ਗਿਆ ਕਿ ਵੀ ਤੁਸੀਂ ਤੇ ਹੁਣ ਕਾਫੀ ਚਿਰ ਤੁਸੀਂ ਕੰਮ ਵੀ ਕਰ ਲਿਆ, ਬੈਂਕਿੰਗ ਦਾ ਐਕਸਪੀਰੀਅੰਸ ਵੀ ਹੈ, ਐਂਡ ਯੂ ਆਰ ਆਊਟ ਆਫ ਜੋਬ ਰਾਈਟ ਨਾਓ। ਯੈਸ, ਹੂ ਇਜ਼ ਦ ਸਟੂਡੈਂਟ? ਆਰ ਯੂ ਦ ਸਟੂਡੈਂਟ, ਔਰ ਪਰਹੈਪਸ ਯੂ ਕੈਨ ਆਸਕ ਯੋਰ ਵਾਈਫ, ਜਿਹਨਾਂ ਨੇ ਨਾ ਨਾ
ਮੈਂ ਤੁਹਾਨੂੰ ਦੱਸਣਾ ਉਹਨਾਂ ਨੂੰ ਸਟੂਡੈਂਟ ਤੁਸੀਂ ਆਪਣਾ ਆਫਰ ਕਰ ਸਕਦੇ ਹੋ ਐਜ਼ ਅ ਆਪਸ਼ਨ। ਮੈਂ ਦੱਸਣਾ ਤੁਹਾਨੂੰ, ਮੈਂ ਅਸਲ ਮੈਂ ਅਪਲਾਈ ਕੀਤਾ ਇੱਥੇ ਯੂਨੀਵਰਸਿਟੀ ਆਫ ਵਿਨੀਪੈਗ ਦੇ ਲਈ, ਠੀਕ ਹੈ, ਓਕੇ ਓਕੇ ਅਤੇ ਉੱਥੇ ਮੈਨੂੰ ਉਹਨਾਂ ਨੇ ਐਕਸੈਪਟ ਵੀ ਕਰ ਲਿਆ ਪੋਸਟ ਗ੍ਰੈਜੂਏਟ ਡਿਪਲੋਮਾ ਜਿਹੜਾ ਹੈਗਾ ਮਾਰਕੀਟਿੰਗ ਮੈਨੇਜਮੈਂਟ ਦੇ ਵਿੱਚ, ਓਕੇ 2 ਸਾਲ ਦਾ ਕੋਰਸ ਹੈ, ਓਕੇ ਉਹਦੇ ਵਿੱਚ ਮੈਨੂੰ ਐਕਸੈਪਟ ਵੀ ਕਰ ਲਿਆ। ਲੇਕਿਨ ਮੈਂ ਫਿਰ ਸੋਚਣ ਲੱਗ ਪਿਆ ਕਿ ਮੇਰਾ ਸਟੱਡੀ ਗੈਪ ਬਹੁਤ ਜ਼ਿਆਦਾ ਹੈ, ਅਤੇ ਮੇਰਾ ਕੋਈ ਡਿਗਰੀ ਵੀ ਕੋਈ ਇੰਨੀ ਖਾਸ ਨਹੀਂ, ਅਤੇ GPA ਵੀ ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਠੀਕ ਹੈ, ਓਕੇ ਅਤੇ ਪੋਸਟ ਗ੍ਰੈਜੂਏਟ ਦੇ ਚਾਂਸ ਵੀ ਘੱਟ ਨੇ ਵੀ ਸਟੂਡੈਂਟ ਸਟੱਡੀ ਵੀਜ਼ਾ ਵਾਸਤੇ, ਠੀਕ ਹੈ, ਅਤੇ ਕਿਉਂ ਨਾ ਮੈਂ ਵਾਈਫ ਨੂੰ ਮਤਲਬ ਇਨਕਰੇਜ ਕਰਾਂ ਕਿ ਉੱਥੇ ਜਾ ਕੇ ਮਾਸਟਰਸ ਕਰ ਲਓ ਕੰਪਿਊਟਰ ਸਾਇੰਸ ਜਾਂ ਪ੍ਰੋਗਰਾਮਿੰਗ ਦੇ ਵਿੱਚ, ਕਿਉਂਕਿ MBA ਦਾ ਚਾਂਸ ਜ਼ਿਆਦਾ ਸਟੱਡੀ ਪਰਮਿਟ ਦਾ, ਠੀਕ ਹੈ, ਅਤੇ ਜਿਹੜੇ ਆਪਾਂ ਫੰਡ ਸ਼ੋ ਕਰਨੇ ਨੇ ਉਹ ਵੀ ਚਲੋ ਹੈਗੇ ਨੇ ਸਾਡੇ ਕੋਲ ਇਸ ਟਾਈਮ, ਅਤੇ ਉਹ ਵੀ ਅਸੀਂ ਮਤਲਬ ਹੈਲਪ ਕਰਾਂਗੇ ਸਾਨੂੰ ਉੱਥੇ ਜਾਣ ਲਈ। ਯਾ ਦੋ ਤਿੰਨ ਦੋ ਤਿੰਨ ਅਤੇ ਗੱਲਾਂ ਦੋ ਤਿੰਨ ਗੱਲਾਂ ਮੈਂ ਇਹਦੇ ਵਿੱਚ ਐਡ ਕਰਦੇ ਹਾਂ ਕਿ ਠੀਕ ਹੈ ਜੋ ਜੋ ਤੁਹਾਡੀ ਸੋਚ ਹੈ ਥੋੜ੍ਹੀ ਜਿਹੀ ਇਹਦੇ ਵਿੱਚ ਥੋੜ੍ਹੀ ਜਿਹੀ ਕੰਪਲੀਮੈਂਟ ਨਹੀਂ ਕਰ ਰਹੀ ਜੋ ਸਟੱਡੀ ਓਬਜੈਕਟਿਵ ਹੈ। ਦੇਖੋ ਇਸ ਤਰ੍ਹਾਂ ਹੈ ਕਿ ਭਾਵੇਂ ਤੁਸੀਂ PG ਡਿਪਲੋਮਾ ਕਰੋ ਜਾਂ MBA ਕਰੋ ਕੁਛ ਕਰੋ, ਇਟ ਡਸ ਨੋਟ ਮੈਟਰ, ਤੁਹਾਡੇ ਆਪਸ਼ਨਸ ਉਸ ਤਰ੍ਹਾਂ ਹੀ ਹੋਣਗੇ PR ਦੇ। ਦੈਟਸ ਦੈਟਸ ਨੰਬਰ ਵਨ ਟੂ ਥਿੰਕ ਅਬਾਊਟ। ਜੋ ਤੁਹਾਡਾ ਜਿਹੜਾ ਐਕਸਪੀਰੀਅੰਸ ਹੈ, ਜੋ ਗੈਪ ਹੈ, ਜੋ ਜੋ ਗੈਪ ਤੁਸੀਂ ਕਹਿ ਰਹੇ ਹੋ, ਇਟ ਹੈਜ਼ ਨੋ ਇਫੈਕਟ ਕਿਉਂਕਿ ਯੂ ਹੈਵ ਸਮ ਪ੍ਰੋਫੈਸ਼ਨਲ ਐਕਸਪੀਰੀਅੰਸ। ਤੁਹਾਡਾ ਗੈਪ ਤਾਂ ਸ਼ੁਰੂ ਹੋ ਰਿਹਾ ਅਕਤੂਬਰ ਤੋਂ, ਸਿੰਸ ਦ ਟਾਈਮ ਯੂ ਆਰ ਲੇ ਆਫ। ਮੈਨੂੰ ਲੱਗਦਾ ਕਿ ਗੈਪ ਦੀ ਕੋਈ ਪ੍ਰੋਬਲਮ ਨਹੀਂ ਹੋਏਗੀ ਤੁਹਾਨੂੰ ਫੋਰ ਗੈਟਿੰਗ ਦ ਸਟੱਡੀ ਵੀਜ਼ਾ। ਵਟ ਆਈ ਥਿੰਕ ਇਜ਼ ਆਫ ਡੈਟਰੀਮੈਂਟ ਇਜ਼ ਯੂ ਆਰ ਜੋਬਲੈਸ ਰਾਈਟ ਨਾਓ। ਅਕਤੂਬਰ ਤੋਂ ਬਾਅਦ ਤੁਹਾਡੇ ਕੋਲ ਜੋਬ ਨਹੀਂ ਹੈ। ਜਦ ਤੁਸੀਂ ਐਪਲੀਕੇਸ਼ਨ ਫਾਰਮ ਭਰੋਗੇ, ਦੈਨ ਯੂ ਵਿਲ ਰਾਈਟ ਫਰੋਮ ਅਕਤੂਬਰ ਯੂ ਆਰ ਅਨਇੰਪਲੋਇਡ। ਆਈ ਥਿੰਕ ਦੈਟ ਇਜ਼ ਦੀ ਨੈਗੇਟਿਵ ਪੁਆਇੰਟ। ਬਾਕੀ ਜੋ ਗੈਪ ਹੈ, ਜਿੰਨੇ ਵੀ ਪੁਰਾਣੀ ਤੁਹਾਡੀ ਪੜ੍ਹਾਈ ਹੈ, ਬਟ ਇਟ ਹੈਜ਼ ਬੀਨ ਕੰਪਲੀਮੈਂਟਡ ਵਿਦ ਐਜ਼ ਅ ਟੇਲਰ ਐਕਸਪੀਰੀਅੰਸ, ਸੋ ਦੈਟ ਆਈ ਹੈਵ ਨੋ ਨੋ ਪ੍ਰੋਬਲਮ। ਤੁਹਾਨੂੰ ਅਗਰ ਅਗਰ ਐਡਮਿਸ਼ਨ ਮਿਲ ਰਿਹਾ ਹੈ ਉਸ ਪ੍ਰੋਗਰਾਮ ਵਿੱਚ, ਅਗਰ ਤੁਹਾਡੇ ਕੋਲ ਜੋਬ ਹੁੰਦੀ, ਆਈ ਹੈਵ ਨੋ ਪ੍ਰੋਬਲਮ ਇਨ ਇਨ ਫੋਰ ਯੂ ਟੂ ਥਿੰਕ ਦੈਟ ਯੂ ਵਿਲ ਨਾਟ ਗੈਟ ਦ ਸਟੱਡੀ ਵੀਜ਼ਾ, ਯੂ ਵਿਲ ਗੈਟ ਦ ਸਟੱਡੀ ਵੀਜ਼ਾ। ਬਾਕੀ ਅਗਰ ਵਾਈਫ ਨੂੰ ਜ਼ਿਆਦਾ ਇੰਟਰਸਟ ਹੈ ਪੜ੍ਹਾਈ ਕਰਨ 'ਚ, ਅਗਰ ਉਹ ਤੁਸੀਂ ਸਮਝਦੇ ਹੋ ਕਿ ਜ਼ਿਆਦਾ ਉਹ ਇੰਟਰਸਟ ਹੈ ਕਿ ਵੀ ਉਹ ਵਾਈ MBA, ਆਈ ਥਿੰਕ ਸ਼ੀ ਸ਼ੁਡ, ਮਾਈ ਰਿਕਮੈਂਡੇਸ਼ਨ ਇਜ਼ ਦੈਟ ਸ਼ੀ ਸ਼ੁਡ ਸਟੱਡੀ ਸਮਥਿੰਗ ਇਨ ਕੰਪਿਊਟਰ ਸਾਇੰਸ ਜਾਂ IT। ਨਹੀਂ, ਮੈਂ ਤੁਹਾਨੂੰ ਕਦੋਂ ਦੱਸਿਆ MBA, ਮੈਂ ਤੁਹਾਨੂੰ ਦੱਸਿਆ ਮਾਸਟਰ ਕੰਪਿਊਟਰ ਸਾਇੰਸ ਮਾਸਟਰ ਇਨ ਪ੍ਰੋਗਰਾਮਿੰਗ, ਇਹਦੇ ਵਿੱਚ ਕੁਝ ਕਰਨਾ ਬਸ ਕਰ ਲਓ ਫਿਰ। ਮੈਂ ਸਮਝਦਾ ਕਿ ਐਕਚੁਲੀ ਵਾਈਫ ਵਾਈਫ ਇਜ਼ ਅ ਬੈਟਰ ਕੈਂਡੀਡੇਟ ਕਿਉਂਕਿ ਦੋਸ ਆਰ ਸਟਰੋਂਗ ਲੈਵਲ ਫਾਊਂਡੇਸ਼ਨ ਸੁਪੀਰੀਅਰ ਕੋਰਸਿਸ, ਕਿਉਂਕਿ ਇਹਨਾਂ ਦੀ ਇੱਕ ਇੱਕ ਰੈਪੂਟੇਸ਼ਨ ਵੀ ਅੱਛੀ ਹੈ। ਦੀਜ਼ ਆਰ ਸਟਰੋਂਗ ਸਟੱਡੀ ਓਰੀਐਂਟਡ ਕੋਰਸਿਸ। PG ਡਿਪਲੋਮਾ ਇਨ ਮਾਰਕੀਟਿੰਗ ਇਜ਼ ਨਾਟ ਵੈਰੀ, ਯੂ ਨੋ, ਉਸ ਤਰ੍ਹਾਂ ਦੀ ਇਮੇਜ ਨਹੀਂ ਹੈ ਇਸ ਤਰ੍ਹਾਂ ਦੀ। ਬਾਕੀ ਅਗਰ ਕੰਪਿਊਟਰ ਸਾਇੰਸ ਕੰਪਿਊਟਰ ਪ੍ਰੋਗਰਾਮ ਵਿੱਚ ਅਗਰ ਐਡਮਿਸ਼ਨ ਹੋ ਜਾਂਦਾ ਹੈ ਉਹਦਾ, ਸੋ ਆਈ ਥਿੰਕ ਸ਼ੀ ਹੈਜ਼ ਅ ਬੈਟਰ ਚਾਂਸਿਸ ਔਫ ਬੈਟਰ ਪ੍ਰੋਫਾਈਲ ਆਫ ਬੀਂਗ ਅ ਸਟੂਡੈਂਟ। ਅਤੇ ਉਹਨਾਂ ਨੂੰ ਤੁਸੀਂ ਕਰ ਲਓ। ਸਵਾਲ ਇਹ ਹੈ ਕਿ ਉਹਨਾਂ ਦੇ ਇੰਗਲਿਸ਼ ਦਾ ਲੈਵਲ ਕੀ ਹੈ, IELTS ਕਿੰਨਾ ਹੈ? ਸਰ ਮੈਂ ਤੁਹਾਨੂੰ ਦੱਸਣਾ, ਮੈਂ ਅਸਲ ਤੁਹਾਡਾ ਦੱਸਣਾ ਕਾਇਲ ਸਾਨੂੰ, ਮੈਂ 2000 ਜਦ ਮੈਂ ਆਪਣੀ ਕਰ ਲਈ ਸੀ ਨਾ ਕੀ ਕਹਿੰਦੇ ਨੇ ਗ੍ਰੈਜੂਏਸ਼ਨ, ਠੀਕ ਹੈ, ਇੱਥੋਂ, ਅਤੇ ਫਿਰ ਮੈਂ ਅਪਲਾਈ ਕੀਤਾ ਸੀ ਕੈਨੇਡਾ ਵਾਸਤੇ ਸਟੱਡੀ ਵਾਸਤੇ, ਅਤੇ ਥੋਮਸਨ ਰਿਵਰ ਦੇ ਵਿੱਚ ਮੈਂ ਪੋਸਟ ਬੈਕਲੋਰੇਟ ਦੇ ਵਿੱਚ ਐਕਸੈਪਟ ਹੋ ਗਿਆ ਸੀ। 3 ਸਾਲ ਦਾ ਕੋਰਸ ਸੀ ਥੋਮਸਨ ਰਿਵਰ, ਮੈਨੂੰ ਪਤਾ ਨਹੀਂ ਕਿਹੋ ਜਿਹੀ ਯੂਨੀਵਰਸਿਟੀ ਹੈ, ਲੇਕਿਨ ਚਲੋ, ਅਤੇ ਲੇਕਿਨ ਉੱਥੇ ਮੈਂ ਨਹੀਂ ਜਾ ਪਾਇਆ ਕਿ ਫੰਡਸ ਦੀ ਵਜ੍ਹਾ ਤੋਂ, ਫਾਦਰ ਹੁਣ ਰਿਟਾਇਰ ਹੋ ਰਹੇ ਸੀ, ਅਤੇ ਫਿਰ ਉਸ ਟਾਈਮ ਮੈਂ ਕੁਛ ਕਰ ਨਹੀਂ ਸਕਦਾ ਸੀ, ਜੋਬ ਵੀ ਨਹੀਂ ਸੀ ਬੈਂਕ ਦੇ ਵਿੱਚ ਮੇਰੀ। ਤੇ ਮੈਂ 2 ਵਾਰੀ ਆਇਲਟਸ ਦਿੱਤਾ, ਇੱਕ ਵਾਰੀ ਮੇਰੇ 6:30 ਆਏ ਨੇ, ਇੱਕ ਵਾਰੀ 7:30 ਆਏ ਨੇ, ਤੇ ਵਾਈਫ ਦਾ ਆਈ ਐਮ 100% ਸ਼ੋਰ ਇੰਨਾ ਹੀ ਕੋਈ ਆਉਣਾ, 7 ਜਾਂ 7:30 ਆਉਣਾ ਨੇ। ਓਕੇ ਪਰ ਪਰ ਓਕੇ ਸੋ ਸੋ ਦੇਖੋ ਆਪਾਂ ਡਿਸੀਜਨ, ਦਿਸ ਇਜ਼ ਅ ਕਰੰਚ ਟਾਈਮ ਨਾਓ ਟੂ ਟੇਕ ਅ ਡਿਸੀਜਨ ਔਨ ਹੂ ਇਜ਼ ਅ ਬੈਟਰ ਪ੍ਰੋਫਾਈਲ ਫਾਰ ਸਟੂਡੈਂਟ। ਉਹ ਇਹਨਾਂ ਨੂੰ ਪੁੱਛਣਾ, ਇਟ ਡਸਨਟ ਮੈਟਰ ਕਿ ਹਸਬੈਂਡ ਕਰਦਾ ਹੈ ਵਾਈਫ ਕਰਦਾ, ਯੂ ਕੈਨ ਆਲਵੇਸ ਟੇਕ ਦ ਹੋਲ ਫੈਮਲੀ। ਬਿਫੋਰ ਆਈ ਗੋ ਟੂ ਦ ਹੋਲ ਥਿੰਗ, ਹਾਊ ਮਚ ਮਨੀ ਡੂ ਯੂ ਹੈਵ ਇਨ ਯੋਰ, ਬਿਕੋਜ਼ ਯੂ ਹੈਵ ਟੂ ਸ਼ੋ ਮਨੀ ਇਨ ਦ ਬੈਂਕ ਸਟੇਟਮੈਂਟਸ ਕਿ ਜਿੰਨੇ ਪੈਸੇ, ਸੋ ਹਾਊ ਮਚ ਮਨੀ ਆਰ ਯੂ ਸ਼ੋਇੰਗ ਰਾਈਟ ਨਾਓ ਇਨ ਕੈਨੇਡੀਅਨ ਡਾਲਰਸ? ਜਿਹੜੀ ਉਹਨਾਂ ਨੇ ਮੈਨੂੰ ਮਤਲਬ ਸੈਟਲਮੈਂਟ ਹੋਈ ਹੈ ਮੇਰੇ ਬੈਂਕ ਤੋਂ, ਠੀਕ ਹੈ, ਜਿੰਨੇ ਵੀ ਉਹਨੇ ਮੈਨੂੰ ਦਿੱਤੇ ਐਕਸਟਰਾ, ਜਿੰਨੇ ਵੀ ਐਂਡ ਆਫ ਸਰਵਿਸ ਬੈਨੀਫਿਟ ਵਾ, ਸਾਰਾ ਮਿਲਾ ਕੇ ਕਹਿ ਸਕਦੇ ਹੋ 50 ਤੋਂ 60 ਥਾਊਜ਼ੰਡ, 50 to 50 ਜਾਂ 50 to 60 ਟੂ 60,000 ਕੈਨੇਡੀਅਨ ਡਾਲਰਸ ਤੁਹਾਡੇ ਬੈਂਕ 'ਚ ਬਿਲਕੁਲ ਹੈ ਇਸ ਵਕਤ ਫੰਡਸ ਹੈ? ਮੇਰੇ ਕੋਲ ਹੈਗਾ ਜੀ। ਦੈਟਸ ਗੁੱਡ, ਦੈਟਸ ਗੁੱਡ। ਸੋ ਤੁਸੀਂ ਐਡਮਿਸ਼ਨ ਲਓ, ਲੈਟਸ ਟ੍ਰਾਈ। ਯੂ ਵਾਂਟ ਟੂ ਗੋ ਟੂ ਮੈਨੀਟੋਬਾ ਓਨਲੀ ਜਾਂ ਕਿਤੇ ਹੋਰ ਜਾਣਾ, ਉੱਥੇ ਜਾਣਾ ਚਾਹੁੰਦੇ ਹੋ ਜਿੱਥੇ ਤੁਹਾਡੇ ਜਿਹੜੇ ਉਹ ਹੈ ਜਿਹੜੇ ਕਜ਼ਨਸ ਵਗੈਰਾ ਹੈ, ਕਿ ਯੂ ਕੈਨ ਗੋ ਐਨੀਵੇਅਰ, ਕਿਉਂਕਿ ਥੋਮਸਨ ਰਿਵਰ ਯੂਨੀਵਰਸਿਟੀ ਤੇ ਇਸ ਇਨ BC, ਉੱਥੇ ਨਹੀਂ ਜਾਣਾ ਮੈਂ, ਉੱਥੇ ਮੈਂ ਨਹੀਂ ਜਾਣਾ ਜਾਣਾ ਜਾਂ ਤੇ ਮਨੀਟੋਬਾ ਦੇ ਵਿੱਚ ਹੋ ਜਾਏ, ਕਿਉਂਕਿ ਉੱਥੇ ਮੇਰਾ ਖਿਆਲ PR ਵੀ ਹੋ ਜਾਣੀ ਆ ਆਸਾਨੀ ਨਾਲ।
ਹਾਂ ਜੀ ਹਾਂ ਜੀ ਤੇ ਨਾਲ ਖਰਚਾ ਵੀ ਜ਼ਿਆਦਾ, ਖਰਚਾ ਵੀ ਜ਼ਿਆਦਾ ਕਿਉਂਕਿ ਛੋਟੀ ਜਗ੍ਹਾ ਹੈ, ਇਹਨਾਂ ਦਾ ਖਰਚਾ ਵੀ ਨਹੀਂ ਹੋਣਾ, ਤੇ ਤੇ ਤੀਸਰਾ ਉਹਦਾ ਆਪਣੇ ਜਿਹੜਾ ਤੁਹਾਡੇ ਜਿਹੜੇ ਮਾਸਟਰ ਹੈ ਉਹ ਵੀ, ਮਾਸਟਰ ਜਿਹੜਾ ਉਹ ਵੀ ਸਸਤਾ ਹੈ, 22,000 ਦਾ 2 ਸਾਲ ਦਾ ਲੈਂਦੇ ਨੇ। ਦੈਟਸ ਗੁੱਡ। ਸੋ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ ਫਿਰ, ਭਾਵੇਂ ਯੂਨੀਵਰਸਿਟੀ ਆਫ ਮੈਨੀਟੋਬਾ ਜਾਂ ਹੋਰ ਵੀ ਯੂਨੀਵਰਸਿਟੀ ਆਫ ਵਿਨੀਪੈਗ ਵਾਲਾ, ਦੋ ਤਿੰਨ ਯੂਨੀਵਰਸਿਟੀ ਉੱਥੇ ਹੈ ਐਕਚੁਅਲੀ, ਇਟਸ ਨਾਟ ਮਚ ਚੋਇਸਿਸ, ਬਟ ਤੁਸੀਂ ਉੱਥੇ ਐਡਮਿਸ਼ਨ ਕਰਾ ਲਓ, ਮਤਲਬ ਜਸਟ ਅਪਲਾਈ ਫੋਰ ਐਡਮਿਸ਼ਨ ਫੋਰ ਯੋਰ ਵਾਈਫ ਐਂਡ ਅਪਲਾਈ ਫੋਰ ਯੂ ਐਸ ਵੈਲ। ਆਈ ਵੁੱਡ ਪ੍ਰੀਫਰ ਕਿ ਬੋਥ ਆਫ ਯੂ ਸ਼ੁਡ ਅਪਲਾਈ ਇੰਡੀਪੈਂਡੈਂਟਲੀ। ਦੇਖੋ ਮਾਸਟਰ ਡਿਗਰੀ ਕਿੱਥੇ ਮਿਲਦੀ ਹੈ, ਡੋਂਟ ਗੋ ਫੋਰ ਪੀਜੀ ਡਿਪਲੋਮਾ, ਗੋ ਫੋਰ ਅ ਸਟਰੋਂਗ ਮਾਸਟਰ ਡਿਗਰੀ ਪ੍ਰੋਗਰਾਮ। ਅਗਰ ਉਹਨਾਂ ਨੂੰ ਮਾਸਟਰ ਐਂਡ ਦੈਨ ਵੀ ਰਿਵੈਲੂਏਟ ਕਿ ਵਿਚ ਵਨ ਹੈਜ਼ ਮੋਰ ਬ੍ਰਾਂਡ ਵੈਲਿਊ ਐਸ ਫਾਰ ਸਟੱਡੀਜ਼ ਕੰਸਰਨ, ਅਤੇ ਫਿਰ ਆਪਾਂ ਡਿਸਾਈਡ ਕਰਾਂਗੇ ਵੀ ਸਟੂਡੈਂਟ ਵੀਜ਼ਾ ਕਿਹਨੂੰ ਲੈ ਕੇ ਆਪਾਂ ਅਪਰੋਚ ਕਰਨਾ। ਸੋ ਮਾਸਟਰ ਡਿਗਰੀ ਕੋਰਸ ਤੁਸੀਂ ਐਡਮਿਸ਼ਨ ਲੈ ਲਓ, ਬੋਥ ਫੋਰ ਯੋਰ ਸੈਲਫ ਐਂਡ ਜਸਟ ਅਪਲਾਈ, ਯੂ ਨੋ ਅਪਲਾਈ ਕਰਨ 'ਚ ਤੁਹਾਨੂੰ $100-$150 ਖਰਚ ਜ਼ਰੂਰ ਹੋਣੇ ਆ, ਪਰ ਐਟਲੀਸਟ ਯੂਲ ਗੈਟ ਅ ਚਾਂਸ ਕਿ ਵੀ ਕਿੱਥੇ ਐਡਮਿਸ਼ਨ ਮਿਲਿਆ, ਐਂਡ ਦੈਨ ਯੂ ਵਿਲ ਗੋ ਫਰੋਮ ਦੇ। ਐਡਮਿਸ਼ਨ ਦਾ ਜਿਹੜਾ ਜਿਹੜਾ ਐਂਟਰੀ ਪੁਆਇੰਟ ਹੈ ਵਿਚ ਇਜ਼ ਆਗਸਟ ਅਪ ਟੂ 2020, ਜਿਹੜਾ ਅਗਲਾ ਯੂ ਨੋ ਅਗਲਾ ਸੈਸ਼ਨ ਆ ਰਿਹਾ। ਸੋ ਹੋਪਫੁਲੀ ਵਿਦਇਨ 1 or 2 months, ਬਾਏ ਜਨਵਰੀ ਔਰ ਫੈਬਰੀ, ਯੂ ਯੂ ਸ਼ੁਡ ਹੈਵ ਦਾ ਐਡਮਿਸ਼ਨ ਲੈਟਰ ਫੋਰ ਫੋਰ ਬੋਥ ਹਸਬੈਂਡ ਐਂਡ ਵਾਈਫ, ਐਂਡ ਦੈਨ ਵੀਲ ਪਿਕ ਐਂਡ ਚੂਜ਼ ਕਿ ਵਿਚ ਇਜ਼ ਦਾ ਰਾਈਟ ਯੂ ਨੋ ਪਰਸਨ ਟੂ ਲੀਡ ਦਾ ਦਾ ਫੈਮਲੀ ਪੈਕੇਜ। ਕਿਉਂ ਹਜੇ ਨਹੀਂ ਪਤਾ ਚੱਲ ਸਕਦਾ ਕੌਣ ਜ਼ਿਆਦਾ ਅੱਛਾ ਕੈਂਡੀਡੇਟ ਹੈ, ਮੈਂ ਜਾਂ ਉਹ ਵਾਈਫ? ਡਿਪੈਂਡ ਕਰਦਾ ਹੈ ਕਿ ਮੈਂ ਐਕਚੁਅਲੀ ਕੋਰਸ ਦੇਖ ਰਿਹਾ, ਕੋਰਸ ਦਾ ਜੋ ਇੱਕ ਜਿਹੜੇ ਕੋਰਸ ਵਿੱਚ ਐਡਮਿਸ਼ਨ ਤੁਹਾਨੂੰ ਮਿਲਿਆ ਨਾ, ਆਈ ਥਿੰਕ ਦੈਟ ਇਜ਼ ਵੈਰੀ ਇੰਪੋਰਟੈਂਟ ਫੋਰ ਮੀ। ਮਤਲਬ ਜਿਹੜਾ ਸਪੋਜ਼ ਮੇਰਾ, ਲੈਟ ਮੀ ਜਸਟ ਗਿਵ ਯੂ ਜਸਟ ਕੰਪੈਰੀਟਿਵ ਸਿਨੈਰੀਓ। ਅਗਰ ਤੁਹਾਡੀ ਵਾਈਫ ਨੂੰ ਮਾਸਟਰਸ ਇਨ ਕੰਪਿਊਟਰ ਸਾਇੰਸ ਜਾਂ ਮਾਸਟਰਸ ਆਫ ਇਨਫੋਰਮੇਸ਼ਨ ਸਾਇੰਸ ਜਾਂ ਜੋ ਵੀ ਯੂ ਨੋ ਵਟ ਐਵਰ ਮਿਲਦਾ, ਆਈ ਵੁੱਡ ਪ੍ਰੀਫਰ ਦੈਟ ਸ਼ੀ ਪ੍ਰੋਸੀਡਸ ਐਜ਼ ਅ ਸਟੱਡੀ, ਇਫ ਐਜ਼ ਕੰਪੇਅਰ ਟੂ compared to that course, if you get just in PG diploma in you know what you said, marketing, master of management, PG diploma, I think it's a very weak option as compared to your wife. But on the other hand, agar te tuhanu agar full fledged MBA degree or something very solid kuch is tarah di, ya maybe because you have a banking background, maybe you should, why a general MBA? Maybe you should get a degree in like MBA in financial analysis or MBA in securities portfolio management or MBA in, you know, something very heavyweight. Jede vich tuhanu lagda hai ki substantial ode vich ek degree di ek, you know, you can feel the degree is very heavyweight and very strong degree. Agar je tuhanu milda hai, then I would prefer that you go from there. So now we can also align ke tuhada jehda banking experience bhi ode vich tuhanu ek credit karega, matlab onu compliment karega. Okay. So based on the value of the course. Now I'll give you some other example also. Una pata tusi Manitoba dekh rahe hain, Winnipeg dekh rahe hain. There are other big universities which are more reputable, more prestigious. Jis tarah in my province where we have University of Alberta hai, University of Calgary hai, University of Toronto hai, University of British Columbia hai. These I just took 4 names. Agar tuhanu ਇਸੇ ਯੂਨੀਵਰਸਿਟੀ ਵਿੱਚ ਕੋਈ ਵੀ ਕੋਰਸ ਮਿਲਦਾ, ਭਾਵੇਂ ਉਹ ਪੀਜੀ ਡਿਪਲੋਮਾ, ਦੈਟ ਇਜ਼ ਫਾਰ ਮੋਰ ਕ੍ਰੈਡਿਟ ਵਰਥੀ ਦੈਨ ਯੂਨੀਵਰਸਿਟੀ ਆਫ ਮੈਨੀਟੋਬਾ। ਅੱਛਾ, ਐਬਸੋਲੂਟਲੀ। ਸੋ ਨਾਟ ਓਨਲੀ ਇੱਕ ਮਤਲਬ ਇਸ ਬਿਯੋਂਡ ਦ ਕੋਰਸ ਇਟਸੈਲਫ, ਦ ਵੈਲਿਊ ਆਫ ਦ ਯੂਨੀਵਰਸਿਟੀ ਇਜ਼ ਵੈਰੀ, ਇਸ ਕਿਸ ਕਾਲ ਬ੍ਰਾਂਡਿੰਗ, ਮਤਲਬ ਕਿ ਦੇਖੋ ਨਾ ਕਿ ਇੱਕ I don't know about the University of Lahore or something, but you know, agar university di value hundi hai na, naam hunda, oh de naam sunke hi visa officer hil janda ki haan bhi he got admission in University of Toronto, I mean he must be something of, you know, strong academic potential. So that's how it is. So ultimately jab tuhanu admission milega, once I have the admission offer from these two, you know, places, then we'll pick and choose. But meanwhile ਦੋਨੋਂ ਆਪਣੇ ਹਸਬੈਂਡ ਵਾਈਫ ਆਈਲੈਟਸ ਦੀ ਤਿਆਰੀ ਕਰੋ, ਆਈਲੈਟਸ ਦਿਓ, ਦੈਟ ਮੀਨਸ ਕਿ ਆਈਲੈਟਸ ਅਕੈਡਮਿਕ ਆਪਣਾ ਲਿਆਓ ਸਕੋਰ, ਜਿੰਨਾ ਵਧੀਆ ਤੁਸੀਂ ਸਕੋਰ ਲਾਓਗੇ ਬੈਟਰ ਦ ਚਾਂਸਿਸ ਇਜ਼ ਫੋਰ ਦ ਸਟੱਡੀ ਵੀਜ਼ਾ, ਦੈਟ ਮੀਨਸ ਯੂ ਨੋ ਇਫ ਯੂ ਹੈਵ 6.5 ਔਰ 7.5 ਦ ਚਾਂਸਿਸ ਗੋ ਅਪ, ਐਂਡ ਦ ਥਰਡ ਇਜ਼ ਕਿ ਨੋ ਮੈਟਰ ਵੈਨ ਯੂ ਅਪਲਾਈ ਫੋਰ ਦ ਸਟੱਡੀ ਵੀਜ਼ਾ, ਆਈ ਪ੍ਰੀਫਰ ਦੈਟ ਯੂ ਮੇਨਟੇਨ ਯੋਰ ਬੈਂਕ ਸਟੇਟਮੈਂਟ ਫੋਰ ਦ ਪਾਸਟ ਪ੍ਰੀਵੀਅਸ 6 months, ਜਿਹਦੇ ਵਿੱਚ ਬੈਲੈਂਸ is showing, as you said, is about $40,000-$50,000 at least. Inna show hoega, then it becomes credible ke tade kol paisa hai, fees pay karan layi, living expenses layi. Don't forget that you are a member of 3, so you need more money to justify taking the family. Baki agar tusi risk nahi lena, agar paise da risk nahi lena, ya family da refusal nahi lena, so the student can go first,
And after one semester, after 2-3 months, maybe the other person can follow. So let's say if you go first as a student visa, your wife can join you after, hopefully, let's say one semester. Because you have to go and do the exam, you have to take an apartment, you have to take a lot of, you know, things before, ensure that all family will come. Otherwise, who will support you the first day? No, but I told you, University of Calgary. ਕਿ ਉਹਦੀ ਵੀ ਮਤਲਬ ਟਿਊਸ਼ਨ ਮਤਲਬ ਫੀਸ ਉਨੀ ਹੈ ਜਿੰਨੀ ਹੋਣੀ ਚਾਹੀਦੀ ਹੈ ਤੇ ਫਿਰ ਯੂਨੀਵਰਸਿਟੀ ਆਫ ਕੈਲਗਰੀ ਇਜ਼ ਫਾਰ ਬੈਟਰ ਦੈਨ ਮੈਨੀਟੋਬਾ ਅਗਰ ਜੇ ਸਕਾਲਰਸ਼ਿਪ ਵੀ ਦਿੰਦੇ ਨੇ ਅਰੇ ਯਾਰ ਫਿਰ ਤਾਂ ਫਿਰ ਲੈ ਲਓ ਸਕਾਲ ਬੈਰ ਫਿਰ ਵਾਈ ਯੂ ਗੋਇੰਗ ਟੂ ਮੈਨੀਟੋਬਾ ਫਿਰ ਫਿਰ ਰਹਿਣ ਦੋ ਫਿਰ ਫੋਰਗੇਟ ਅਬਾਊਟ ਯੂ ਗੋ ਟੂ ਕੈਲਗਰੀ ਅਗਰ ਪੀਆਰ ਦਾ ਅੱਗੇ ਕੀ ਕਰੀਏ ਓ ਡੋਨਟ ਵਰੀ ਅਬਾਊਟ ਪੀਆਰ ਪੀਆਰ ਉੱਥੇ ਵੀ ਬਹੁਤ ਵਧੀਆ ਹੋਏਗੀ ਡੋਨਟ ਵਰੀ ਅਬਾਊਟ ਪੀਆਰ ਤੁਸੀਂ ਆ ਜਾਓ ਕੈਲਗਰੀ ਕੈਲਗਰੀ ਇਜ਼ ਫਾਰ ਬੈਟਰ ਚੋਇਸ then Manitoba. Agar je fees bhi unni hai, agar University of Calgary tohanu course de rahi hai, it is beyond any discussion. And plus, she is matching the admission requirements also. We checked it. Saare pe chakkar hi khatam hai, phir te doubt hi khatam ho gaya, chakra hi khatam ho gaya. Lekin gal hai na, phir asi 3 saal da jada gap hai oda, o kive cover karange? Isse gap bhi koi nahi gap te Manitoba wale bhi gap university nu koi gap da koi chakkar nahi hai. Chakkar te hai visa officer da. ਉਹ ਤੇ ਫਿਰ ਦੇਖੋ ਇਹ ਤੇ ਹਮੇਸ਼ਾ ਹੀ ਪ੍ਰੋਬਲਮ ਰਹੇਗੀ ਕਿ ਬਈ ਮੈਂ ਨਹੀਂ ਪੜ ਸਕੀ ਆਈ ਵਾਸ ਅ ਹਾਊਸਵਾਈਫ ਆਈ ਕੁਡਨਟ ਸਟੱਡੀ ਬੇਬੀ ਬੋਰਨ ਔਰ ਸਮਥਿੰਗ ਇਟ ਇਸ ਕਾਲਡ ਸਟੇਟਮੈਂਟ ਆਫ ਪਰਪਸ ਵਾਈ ਆਮ ਸਟੱਡੀਂਗ ਵਾਈ ਡੂ ਯੂ ਥਿੰਕ ਇਟਸ ਜਸਟੀਫਾਈਬਲ ਟੂ ਸਟੱਡੀ ਇਨ ਕੈਨੇਡਾ ਵਾਈ ਨਾਟ ਇਨ ਲਾਹੌਰ ਵਾਈ ਨਾਟ ਇਨ ਦੁਬਈ ਵਾਈ ਨਾਟ ਇਨ ਇੰਗਲੈਂਡ ਵਾਈ ਨਾਟ ਸਮਵੇਅਰ ਸੋ ਉਹ ਤੇ ਗੱਲ ਲਿਖਣੀ ਹੈ ਦੈਟ ਇਜ਼ ਦ ਸੇਮ ਫੋਰ ਯੂ ਐਜ਼ ਵੈਲ ਔਰ ਵੈਦਰ ਸ਼ੀ ਡਜ਼ ਇਟ ਇਜ਼ ਮੋਰ ਲੈਸ ਦ ਸੇਮ ਥਿੰਗ ਆਈ ਵੁੱਡ ਹੈਵ ਪ੍ਰੀਫਰਡ ਕਿ ਸਿੰਸ ਯੂ ਆਰ ਗੋਇੰਗ ਟੂ ਪਾਕਿਸਤਾਨ ਰਾਈਟ ਨਾਓ whenever you go to Pakistan, you must be able to show some activity. That means you are either you're working, means working yeah, I'm, if you are, if you are working, if you are working with your father's firm, you must ensure that you have proper documentation of working. That means ki apne father to ek letter of employment generate karwa lo, jo tankha ho rahi hai, jo tankha har ek mahine tankha lo, tankha deposit karo as a salary deposit, just like other people, just as baki mulazim karde hain. ਤੇ ਉਹ ਸਾਰਾ ਆਪਣਾ ਸ਼ੋਅ ਕਰੋ ਕਿ ਯੂ ਆਰ ਗੇਨਫੁਲੀ ਇੰਪਲੋਇਡ ਆਈ ਥਿੰਕ ਦੈਟ ਇਜ਼ ਆਫ ਕ੍ਰਿਟੀਕਲ ਵੈਲਿਊ ਹੇਅਰ ਬਿਕੋਜ਼ ਇਫ ਯੂ ਆਰ ਸ਼ੋਇੰਗ ਯੋਰਸੈਲਫ ਐਜ਼ ਅਨਇੰਪਲੋਇਡ ਯੂ ਜਸਟ ਕੇਮ ਫਰਮ ਦੁਬਈ ਆਫਟਰ 29 ਈਅਰਸ ਪਾਕਿਸਤਾਨ ਤੁਹਾਡਾ ਦਿਲ ਨਹੀਂ ਲੱਗ ਰਿਹਾ 2-3 ਮਹੀਨੇ ਬਾਅਦ ਫਿਰ ਚਲੋ ਵੀ ਆਪਾਂ ਕੈਲਗਰੀ ਜਾ ਰਹੇ ਹਾਂ ਦੇ ਆਰ ਨੋਟ ਗੋਇੰਗ ਟੂ ਗਿਵ ਯੂ ਦ ਵੀਜ਼ਾ ਮੈਂ ਤੇ ਤੁਹਾਨੂੰ ਇੱਕ ਸਲਾਹ ਹੋਰ ਵੀ ਦਿੰਦਾ ਅਗਰ ਕੋਈ ਆਪਸ਼ਨ ਹੈ ਤੁਸੀਂ ਯੂ ਡੋਂਟ ਇਵਨ ਹੈਵ ਟੂ ਵੇਟ ਟਿਲ ਸੈਪਟੈਂਬਰ 2020 ਮੇ 2020 ਜਿਹੜਾ ਇੱਕ ਸੈਸ਼ਨ ਹੈ ਇਫ ਦੈਟ course is open for May 20. Koi admission le lo May 2020 da, stick around in Dubai for 1 or 2 months more. Itse koi na koi job continue karo. Matlab, take some job, but I don't know how soon you can get. Take some and apply for the visa, study visa from Dubai only, not from Pakistan. Because I think the Pakistan's approval rate is, I'm sure it's less than from applying from Dubai. ਲੇਕਿਨ ਸਰ ਉੱਥੇ ਪਾਕਿਸਤਾਨ ਦੇ SDS ਦੇ ਵਿੱਚ ਨਹੀਂ ਹੈਗਾ ਸਟੂਡੈਂਟ ਐਕਸਚੇਂਜ ਦੇ ਵਿੱਚ SDS ਤੇ ਹੈ SDS ਤੇ ਹੈ ਉਹਨਾਂ ਲਈ ਹੈ ਜਿਹੜੇ ਨਾਰਮਲ ਜਿਹੜੇ ਪੈਦਾਇਸ਼ੀ ਜਿਹੜੇ ਲੋਕ ਉੱਥੋਂ ਕਰ ਰਹੇ ਹੈ ਕਿਉਂਕਿ ਦੇ ਹੈਵ ਨੋ ਦੁਬਈ ਹਿਸਟਰੀ ਐਸ ਸੂਨ ਐਸ ਯੂ ਫਿਲ ਅਪ ਦਾ ਫਾਰਮਸ ਐਂਡ ਦੇ ਵਿਲ ਆਸਕ ਯੂ ਯੋਰ ਐਜੂਕੇਸ਼ਨ ਯੋਰ ਪਲੇਸ ਵੇਅਰ ਯੂ ਬੋਰਨ ਐਂਡ ਵਾਟ ਡਿਡ ਯੂ ਡੂ ਐਂਡ ਸਮਥਿੰਗ ਇਮੀਡੀਏਟਲੀ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਬੰਦਾ ਇਹ ਪਾਕਿਸਤਾਨ ਦਾ ਨਹੀਂ ਹੈ ਦੁਬਈ ਦਾ ਬੰਦਾ ਹੈ ਆਇਆ ਪਾਕਿਸਤਾਨ ਜ਼ਰੂਰ ਹੈ ਬਿਕੋਜ਼ ਹੀ ਹੈਜ਼ ਅ ਪਾਕਿਸਤਾਨੀ ਪਾਸਪੋਰਟ ਪਰ ਅਲਟੀਮੇਟਲੀ ਇਹਦੇ ਟਾਈਜ਼ ਦੁਬਈ ਤੋਂ ਹੈ So Dubai to wapas kyun aa gaya kyunki he has no job in Dubai and that's why it will be very apparent to them SDS is not a very special SDS is a fast track process of you know processing those applications which fall in a certain like a profile bas itna hi hai SDS is not koi magic nahi hai SDS even though SDS is approval rate is higher than non-SDS but you cannot compare somebody who has been born in Pakistan he lived in Pakistan all his life and then he is applying after grade 12 or something you cannot compare that their profile with yours because you have a very different profile acha sir if for example meri wife utthe jandi hai padhne layi theek hai masters okay te kinna chance hai funds bhi tonu pata hai hun kinne ne ਤੇ ਕਿੰਨਾ ਚਾਂਸ ਹੈ ਕਿ ਦੋਵੇਂ ਅਸੀਂ ਇਕੱਠੇ ਜਾ ਸਕਨੇ ਆ ਕਿਉਂਕਿ ਸਾਡੀ ਮਤਲਬ ਡਾਟਰ ਵੀ ਹੈ ਛੋਟੀ ਜੀ ਕਿਉਂਕਿ ਦੈਟਸ ਦਾ ਇੰਪੋਰਟੈਂਟ $50,000 is enough
provided you, when you go to Lahore, you must continue your salary, incoming salary, and more deposits in your bank, you know, whatever. If you are unemployed, I think they're not going to give you the visa. But $50,000 is enough according to the LICO chart for 3. लेकिन स्ट्रॉन्ग करने केस नू मतलब 6 महीने मतलब कम करिए थे छे महीने कम कर दी लोड भी नहीं होगी एक्चुअली क्योंकि अगर जे तनु लेट्स से कि इफ यू चूज यूनिवर्सिटी ऑफ कैलगरी और टोरंटो और समथिंग यू विल लाइकली गेट द एडमिशन कंफर्मेशन बाय जनवरी और लेटेस्ट बाय फरवरी यू कैन टिपिकली अप्लाई अराउंड मार्च और अप्रैल सो मार्च अप्रैल फ्रॉम नाउ इज ओनली अबाउट 4 मंथ्स आई डोंट थिंक यू विल हैव टू नेसेसरली वेट फॉर 6 मंथ्स टिल अबाउट अप्रैल शुड बी फाइन एंड यू नो बिकॉज यू रिक्वायर सम प्रोसेसिंग टाइम ਤੇ ਖੁਦਾ ਨਾ ਖਾਸਤਾ ਕਦੇ ਵੀਜ਼ਾ ਰਿਫਿਊਜ਼ ਹੋ ਗਿਆ ਦੁਬਾਰਾ ਨੂੰ ਅਪੀਲ ਕਰਕੇ ਪਾਉਣ ਲਈ ਤੁਹਾਨੂੰ ਫਿਰ ਟਾਈਮ ਗੁੰਜਾਇਸ਼ ਚਾਹੀਦਾ ਨਹੀਂ ਮੈਂ ਅਸਲ ਮੈਂ ਚਾਹ ਰਿਹਾ ਸੀ ਮੈਂ ਤੁਹਾਨੂੰ ਗੱਲ ਦੱਸਣਾ ਮੈਂ ਚਾਹ ਰਿਹਾ ਸੀ ਕਿ ਵਾਟ ਅਬਾਊਟ ਮੇਰੀ ਜੋ ਵਾਈਫ ਹੈ ਉਹ ਅਪਲਾਈ ਕਰਨ ਮਾਸਟਰ ਵਾਸਤੇ ਤੇ ਮੈਂ ਉਹਦੇ ਨਾਲ ਅਪਲਾਈ ਕਰਾਂ ਓਪਨ ਵਰਕ ਪਰਮਿਟ ਤੇ ਉਹ ਅਸਲ ਮੇਰਾ ਹੈਗਾ ਸਵਾਲ ਤੁਹਾਡੇ ਤੋਂ ਮੈਂ ਮੈਂ ਮੈਨੂੰ ਪਤਾ ਹੈ ਉਹ ਸਵਾਲ ਤੁਹਾਡਾ ਉਹੀ ਹੈ ਉਹਦਾ ਮੈਂ ਜਵਾਬ ਇਸ ਤਰ੍ਹਾਂ ਮੈਂ ਦੇ ਚੁੱਕਿਆ ਕਿ ਹਾਂ $50,000 ਇਜ਼ ਇਨਫ ਫੋਰ ਹਰ ਟੂ ਬੀ ਸਪੋਰਟਿੰਗ ਦ ਹੋਲ ਫੈਮਿਲੀ ਦੈਟਸ ਫਾਈਨ But I want you to continue working as soon as you go to Pakistan. Te eh vi pata lag jayega ki incoming salary, incoming establishment tuhadi chal rahi hai. It's called ties to the country of residence. Oh bhi chal rahi hai. So I don't see any problem. But of course, this is immigration and visa, you know, profession. There is no guarantee of anything. Absolutely koi guarantee nahi hai. Kai log jare carefully jare sochte hai ki haan bhi koi galat matlab risk na ho jaye, kuch na ho jaye. ਤੇ ਉਹ ਕਹਿੰਦੇ ਨੇ ਜੀ ਪਹਿਲਾਂ ਵਾਈਫ ਨੂੰ ਜਾਣ ਦਿਓ ਫਿਰ ਯੂ ਨੋ ਆਈ ਕੈਨ ਯੂ ਨੋ ਮੇਬੀ ਗੋ ਯੂ ਨੋ ਮੇਬੀ ਆਫਟਰ ਮੰਥ ਔਰ 2 ਮੰਥਸ ਔਰ ਸਮਥਿੰਗ ਵਾਂਸ ਸ਼ੀ ਸੈਟਲ ਇਨ ਬਾਕੀ ਅਗਰ ਲੈਟ ਮੀ ਜਸਟ ਗਿਵ ਯੂ ਆਲਟਰਨੇਟ ਸਿਨੈਰੀਓ ਅਗਰ ਫੋਰ ਐਗਜ਼ਾਮਪਲ ਅਗਰ ਤੁਹਾਡੀ ਇੱਥੇ ਜੋਬ ਚੱਲ ਰਹੀ ਹੋਣੀ ਸੀ ਹੁਣ ਜਿਸ ਤਰ੍ਹਾਂ ਤੁਸੀਂ ਬੈਂਕ ਦੀ ਜੋਬ ਚੱਲ ਰਹੀ ਹੈ ਨੀ ਐਂਡ ਯੂ ਆਰ ਮੇਕਿੰਗ $2,000-$2,300 ਅ ਮੰਥ ਯੂ ਆਲਰੇਡੀ ਹੈਵ $50,000 ਪਲੱਸ ਇਨ ਯੋਰ ਦੁਬਈ ਬੈਂਕ ਅਕਾਊਂਟ ਟੂ ਪੇ ਫੋਰ ਦ There was no reason they could refuse your visa if you were applying from Dubai. You're seeing the contrast with the jehdi perfect situation hai jehdi waqi reality ohde vich tusi dekh lo ke kinna contrast aa reha hai. Achcha theek hai ye mainu samajh lagge ki matlab utthe show karna hai ki tadi salary aa rahi tusi you're not unemployed to make the strong case. Well it is called ties to the country of residence. Okay. That means ke dekho agar farz karo main Pakistan gaya te mere ko koi job nahi hai that means I'm just still waiting to get out. I came from Dubai because of some reason. Now I'm just waiting to get out. I have no ties. I have no if the student or a worker or a tourist visa holder, you know, if they have no clear ties to the country of residence, they are not supposed to get the visa and they will be declined the visa. So ties dikhana zaruri hai. ਇਹ ਤਾਂ ਤੁਸੀਂ ਦੱਸਦੇ ਕਿ ਮਤਲਬ ਇਹ ਇੱਕ ਤਰੀਕਾ ਹੈ ਟਾਈ ਸ਼ੋ ਕਰਨ ਦਾ ਕਿ ਤੁਸੀਂ ਜੌਬ ਵੀ ਕਰ ਰਹੇ ਹੋ ਦੂਜਾ ਕੋਈ ਹੋਰ ਤਰੀਕਾ ਮਤਲਬ ਕੋਈ ਤੁਹਾਡੀ ਪ੍ਰਾਪਰਟੀ ਹੋ ਜਾਂ ਨਾ ਦੋਸ ਆ ਵੈਰੀ ਸੈਕੰਡਰੀ ਐਂਡ ਲੋ ਗ੍ਰੇਡ ਆਪਸ਼ਨਸ ਪ੍ਰਾਪਰਟੀ ਨਾਲ ਕੋਈ ਗੱਲ ਨਹੀਂ ਬਣਦੀ ਇਵਨ ਇਫ ਯੂ ਹੈਵ ਮਿਲੀਅਨਸ ਆਫ ਡਾਲਰ ਲਾਈਕ ਯੂ ਨੋ ਹਾਈਡਿੰਗ ਸਮਵੇਅਰ ਦੇ ਇਟ ਹੈਜ਼ ਨੋ ਵੈਲਿਊ ਯੂ ਨੋ ਅ ਜੌਬ ਅ ਕਰੰਟ ਇਨਕਮ ਕਿੱਥੋਂ ਆ ਰਹੀ ਦੈਟ ਇਜ਼ ਦੀ ਮੋਸਟ ਇੰਪੋਰਟੈਂਟ ਐਂਡ ਦ ਸਟਰੋਂਗੈਸਟ ਫੈਕਟਰ ਫਾਰ ਪ੍ਰੂਵਿੰਗ ਟਾਈਸ ਤੇ ਤੁਸੀਂ ਕਹਿੰਦੇ ਹੋ ਇੱਕ ਹੋਰ ਮਤਲਬ ਇੱਕ ਮੇਨ ਤਰੀਕਾ ਹੁੰਦਾ ਕਿ ਤੁਸੀਂ ਆਪਣੀ ਇਨਕਮ ਟੈਕਸ ਮਤਲਬ ਤੁਸੀਂ ਫਾਈਲ ਕਰਦੇ ਹੋ ਰਿਟਰਨ ਭਰਦੇ ਹੋ ਉਹ ਤੇ ਮੇਰੇ ਕੋਲ ਕੱਖ ਨਹੀਂ ਹੈਗਾ ਨਹੀਂ ਉਹ ਤਾਂ ਮੇਰੇ ਖਿਆਲ ਸ਼ਾਇਦ ਦੁਬਈ ਦੀ ਰਿਕੁਆਇਰਮੈਂਟ ਨਹੀਂ ਹੋਏਗੀ ਸ਼ਾਇਦ ਮੇਰੇ ਖਿਆਲ ਵਿੱਚ ਆਈ ਹੋਪ ਕਿ ਸੋ ਇਨਕਮ ਟੈਕਸ ਅਗਰ ਨਹੀਂ ਹੈ ਸੋ ਦੈਟਸ ਫਾਈਨ ਬਟ ਯੂ ਹੈਵ ਦ ਪ੍ਰੂਫ ਕਿ ਤੁਹਾਡੀ ਟੈਲਰ ਦੀ ਸੈਲਰੀ ਕਿੰਨੀ ਮਿਲੀ ਨਾ ਜਿਵੇਂ ਆਈ ਥਿੰਕ ਯੂ ਬੀਨ ਵਰਕਿੰਗ ਫੋਰ ਲੌਂਗ ਈਅਰ ਡੂ ਯੂ ਮੇ ਹੈਵ ਪ੍ਰੂਫ ਆਫ ਇਨਕਮ ਸਲਿਪਸ ਫਰੋਮ ਦ from the company oh tade kol koi income statement te hoegi kuch na kuch slips nahi hai statement lab jayegi saal di ha te oh sara jaan to pehla itho tadi flight you are leaving in 4 days I think kal ja ke le lunga jaan to pehla apne jinne bhi 6-7 saal da jo bhi record hai purane job letter income the proof deposit hai salary history character reference wagera jo bhi atram patram hai sari apni file itho le jao and you also will likely need I have to check on Pakistan requirement actually ke Dubai to shayad police clearance certificate na tonu load pe jaye which I don't know I'm not sure I can look into it but you can also look into the requirement of the study visa from Pakistan ke wo police clearance certificate mangde hai ke nahi mangde wo to Pakistan ja ke lana padna na Pakistan to loge tusi fir you have to get it from the Dubai consulate or something jo bhi loge na matlab itho hi agar je koi agar
ਅਗਰ ਕੋਈ ਸਟਾਰਟ ਕਰਨਾ ਹੈ, ਕੋਈ ਪ੍ਰੋਸੈਸ ਸਟਾਰਟ ਕਰਨਾ ਹੈ, ਇੱਥੋਂ ਪਹਿਲਾਂ ਆਪਣਾ ਕਨੈਕਸ਼ਨ ਬਣਾ ਕੇ ਜਾਓ, ਯੂ ਨੋ ਇਫ ਇਫ ਦੈਟ ਇਜ਼ ਚਾਹੁੰਦੇ ਕਿ ਮਤਲਬ ਇੱਥੇ ਦੁਬਈ 'ਚ ਬੈਠੇ ਬੈਠੇ ਅਪਲਾਈ ਕਰਾਂ ਉਹਦੇ ਲਈ ਪੁਲਿਸ ਸਰਟੀਫਿਕੇਟ ਕਲੀਅਰੈਂਸ? ਫਾਈਂਡ ਆਊਟ ਫਰਮ ਦ ਦੁਬਈ ਪੁਲਿਸ ਇਹ ਕਿਸ ਤਰ੍ਹਾਂ ਅਪਲਾਈ ਕਰਦੇ ਹਾਂ, ਅਗਰ ਇਨ ਫਿਊਚਰ ਕਰਨਾ ਪਏ ਤਾਂ ਯੂ ਨੋ ਯੂ ਮਸਟ ਹੈਵ ਸਮ ਕਲੀਅਰ ਯੂ ਨੋ ਪ੍ਰੋਸੀਜਰ ਕਿ ਵੀ ਇਸ ਤਰ੍ਹਾਂ ਕਰਕੇ ਆਪਾਂ ਲੈ ਸਕਦੇ ਹਾਂ। ਅੱਛਾ ਨਹੀਂ ਉਹ ਤਾਂ ਕੋਈ ਟੈਨਸ਼ਨ ਨਹੀਂ, ਮੈਂ ਕਹਿ ਰਿਹਾ ਸੀ ਕਿ ਚਲੋ ਮੈਡੀਕਲ ਤੇ ਪੁਲਿਸ ਕਲੀਅਰੈਂਸ। ਮੈਨੂੰ ਮੈਨੂੰ ਇਹ ਪਤਾ ਹੈ ਕਿ ਜਿਹੜੇ ਇੰਡੀਅਨ ਸਟੂਡੈਂਟਸ ਹੈ, ਦੋਜ਼ ਹੂ ਆਰ ਅਪਲਾਈਂਗ ਫਰਮ ਇੰਡੀਆ, ਦੇ ਡੋਨਟ ਨੀਡ ਅ ਪੁਲਿਸ ਕਲੀਅਰੈਂਸ ਸਰਟੀਫਿਕੇਟ ਫਰਮ ਇੰਡੀਆ। ਬਟ ਆਈ ਥਿੰਕ ਇਫ ਯੂ ਆਰ ਯੂ ਵਾਂਟ ਟੂ ਚੈੱਕ ਦ ਜੋ ਇੱਥੇ ਜਿਹੜੀ ਕੈਨੇਡੀਅਨ ਹਾਈ ਕਮਿਸ਼ਨ ਹੈ ਨਾ ਇਸਲਾਮਾਬਾਦ ਦੇ, ਗੋ ਟੂ ਦ ਵੈਬਸਾਈਟ ਐਂਡ ਫਾਈਂਡ ਆਊਟ ਵਟ ਆਰ ਦ ਰਿਕੁਆਇਰਮੈਂਟਸ ਐਂਡ ਸੀ ਇਫ ਦੇ ਐਵਰ ਰਿਕੁਆਇਰ ਪੁਲਿਸ ਕਲੀਅਰੈਂਸ ਫਾਰ ਯੂ ਆਰ ਨਾਟ, ਐਂਡ ਦੈਨ ਆਈ ਥਿੰਕ ਯੂ ਜਸਟ ਮਸਟ ਬੀ ਪ੍ਰੀਪੇਅਰਡ। ਉਹ ਤਾਂ ਜਦੋਂ ਸਟੱਡੀ ਪਰਮਿਟ ਅਪਲਾਈ ਕਰਾਂਗੇ ਉਸ ਟਾਈਮ ਮਤਲਬ ਪਰ ਮੈਨੂੰ ਇਨ ਹੈਂਡ ਹੋਣਾ ਚਾਹੀਦਾ। ਮੈਨੂੰ ਬਹੁਤਾ ਲੋਕਾਂ ਨੇ ਇਹ ਕਿਹਾ ਹੈ ਕਿ ਦੁਬਈ ਦਾ ਜਿਹੜਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੈ, ਇਟ ਟੇਕਸ ਅ ਲੌਂਗ ਟਾਈਮ ਟੂ ਗੈਟ ਇਟ, ਇਟਸ ਨਾਟ ਅ ਵਨ ਡੇ ਇਸ਼ੂ। ਆਈ ਮੀਨ ਯੂ ਅਪਲਾਈ ਟੂਡੇ, ਯੂ ਪ੍ਰੋਬਬਲੀ ਵਿਲ ਗੈਟ ਇਟ ਆਫਟਰ ਹੂ ਨੋਸ ਮੈਨੀ ਮੰਥਸ। ਦੁਬਈ ਦਾ ਚਾਹੀਦਾ ਹੋਏਗਾ, ਪਾਕਿਸਤਾਨ ਦਾ ਨਹੀਂ? ਨਹੀਂ ਪਾਕਿਸਤਾਨ ਤੇ ਜਿੱਥੇ ਤੁਸੀਂ 6 ਮਹੀਨੇ ਰਹੇ ਹੋ ਉੱਥੇ ਤੇ ਲੋੜ ਨਹੀਂ ਹੈ, ਮਤਲਬ ਆਫ ਕੋਰਸ ਯੂ ਨੋ ਯੂ ਵਿਲ ਹਾਰਡਲੀ ਹੈਵ ਸਪੈਂਡ 2-3 ਮੰਥਸ ਇਨ ਪਾਕਿਸਤਾਨ, ਐਂਡ ਪਲੱਸ ਈਵਨ ਇਫ ਯੂ ਆਰ even if you need one, so since you are local in Pakistan you can get it quite easily. Par ek bar Dubai tusi 29, I mean imagine this, the Canadian government would likely want to know ke since you become adult after 18 years of age, from 18 till 29 for close to 11 years, maybe you did a crime in Dubai, we don't know, we need to get a police clearance certificate from that country jithe tusi post adult life rahe, just to find out if you are good, you know who knows whether there is a criminal record or not. I think we'll you know you must ascertain yourself ki agar je karna hai to kis tarah apply karna hai. theek hai, abhi main kar lenga. te theek hai, te main soch raha si fall matlab september de vich ode vich apply kariye, ode matlab IELTS to baad january de baad ode vich apply kariye college de vich, udhar letter aayega je accept hoyega acceptance letter, us to baad fir matlab study permit li apply kariye. study visa li apply karoge around the month of, you can apply about 4 months before you know close to like August, you're looking at April, May, June, July, I think you can apply and around April or May study permit ke apply kariye, te fir matlab naal hi ude naal apni application vi naal hi lagani hai, en socha si agar je job todi chal rahi hai, you have a salary coming in, you have 50,000 plus funds available, there's no reason why you should not apply with the family, you can apply for the all three. So then application ban gi, ek te wife di study visa, husband da open work permit, te chote jehde bacche da banega visitor visa. Okay, haan ji haan ji, theek hai. Te tusi ki suggest karde ho ke matlab is 2020 de vich apply karan ya matlab ek saal thehar ke fir apply? No, there's no need of waiting na, you can apply for 2020, there's no need of waiting, what's the point of waiting? Jinna saal tusi apna nu postpone karte jaoge, your skills will become obsolete and possibly there's no guarantee that you will have a high paying job, high paying salary, something, you know, ye cheeza purani hundi jayengi, tada Dubai da experience bhi purana hunda jayega sara, is waqt thoda bahut fresh bhi hai lekin as time goes on this will become stale. Theek hai. ਅੱਛਾ ਸਰ ਮੈਂ ਪੁੱਛ ਰਿਹਾ ਸਟਰੋਂਗ ਟਾਈਸ ਕਿਵੇਂ ਸ਼ੋ ਕਰੀ, ਦੇਖ ਤੋ ਤੁਸੀਂ ਜੌਬ ਦਾ ਦੱਸਦੇ ਹੋ, ਹੋਰ ਕੋਈ ਤਰੀਕਾ ਸਟਰੋਂਗ ਟਾਈਸ? ਹੋਰ ਕੋਈ ਤਰੀਕਾ ਨਹੀਂ, ਯੂ ਮੇ ਹੈਵ ਪ੍ਰੋਪਰਟੀ, ਯੂ ਮੇ ਹੈਵ ਸਮ ਇਨਵੈਸਟਮੈਂਟ ਫੰਡਸ ਔਰ ਸਮਥਿੰਗ, ਦੋਜ਼ ਆਰ ਸੈਕੰਡਰੀ, ਬਟ ਆਈ ਥਿੰਕ ਦ ਬਿਗੇਸਟ ਪ੍ਰੂਫ ਇਜ਼ ਯੂ ਹੈਵ ਅ ਜੌਬ, ਕਰੰਟ ਜੌਬ, ਯੂ ਹੈਵ ਅ ਜੌਬ ਲੈਟਰ, ਯੂ ਆਰ ਗੈਟਿੰਗ ਅ ਸੈਲਰੀ, ਦ ਸੈਲਰੀ ਇਜ਼ ਸ਼ੋਇੰਗ ਐਜ਼ ਅ ਇਨਕਮ ਸਲਿਪ, ਦ ਸੈਲਰੀ ਇਜ਼ ਗੈਟਿੰਗ ਡਿਪੋਜ਼ਿਟਡ ਇਨ ਟੂ ਦ ਬੈਂਕ ਅਕਾਊਂਟ. And if the country requires it, you should also file income tax in Pakistan also. Acha, so minimum kitni show karni chahiye? There's no set answer to it, jo it all depends on the jo bhi tankha hogi do tade profession di hogi, jis tarah tusi un banking da kam karna aaye ho te apne father naal tusi kam karo ya na karo, chalo oh te tade kol option hai, lekin I would have ਪ੍ਰੀਫਰਡ ਕਿ ਤੁਸੀਂ ਲਾਹੌਰ ਜਾ ਕੇ ਕੋਈ ਵੱਡੀ ਕੋਈ ਬੈਂਕ ਜਾਂ ਪ੍ਰਾਈਵੇਟ ਬੈਂਕ ਜਾਂ ਕੋਈ ਮਲਟੀਨੈਸ਼ਨਲ ਬੈਂਕ ਵਿੱਚ ਜਾ ਕੇ ਕੋਈ ਜੋਬ ਕਰੋ ਯੂਜ਼ਿੰਗ ਯੋਰ ਐਕਸਪੀਰੀਅੰਸ ਫਰੋਮ ਦੁਬਈ, ਐਂਡ ਮੇ ਬੀ ਦੇ ਵਿਲ ਗਿਵ ਦ ਸੈਲਰੀ ਵਟ ਐਵਰ ਦ ਪ੍ਰੈਵਲੈਂਟ ਜੋ ਸੈਲਰੀ ਹੈ ਤੁਹਾਡੇ ਉਸੇ ਸਿਸਟਮ ਦਾ, ਸੋ ਵੀ ਕੈਨੋਟ ਕੰਪੇਅਰ ਦ ਸੈਲਰੀ ਵਿਦ ਵਟ ਯੂ ਵਿਲ ਗੈਟ ਇਨ ਕੈਨੇਡਾ ਔਰ ਅਮੈਰੀਕਾ ਔਰ ਸਮਥਿੰਗ, ਜੋ ਵੀ ਉਸ ਸਿਸਟਮ ਦਾ ਇਕੋਨਮੀ ਦਾ ਜਿਹੜਾ ਸੈਲਰੀ ਸਕੇਲ ਹੈ ਉਹੀ ਮਿਲੇਗਾ ਫਿਰ। ਠੀਕ ਹੈ ਤੇ ਸਰ ਮੈਂ ਸੋਚ ਰਿਹਾ ਸੀ ਮਤਲਬ ਕਿੰਨਾ
ਤੁਸੀਂ ਕੀ ਐਡਵਾਈਸ ਕਰਦੇ ਹੋ ਕਿ ਪਹਿਲੇ ਵਾਈਫ ਜਾਏ ਉੱਥੇ ਤੇ ਫਿਰ ਉੱਥੇ ਅਪਲਾਈ ਕਰਨ ਜਾਂ ਇਕੱਠੇ ਅਪਲਾਈ ਕਰੀਏ, ਅਬ ਕੀ ਤੁਸੀਂ? ਮੈਂ ਤਾਂ ਜਵਾਬ ਪਹਿਲਾਂ ਦੇ ਚੁੱਕਿਆ ਸੀ। ਇਟ ਆਲ ਡਿਪੈਂਡ ਔਨ ਨੰਬਰ 1, ਇਟ ਆਲ ਡਿਪੈਂਡ ਔਨ ਵਟ ਇਜ਼ ਯੋਰ ਟਾਈਸ ਟੂ ਯੋਰ ਕੰਟਰੀ, ਤੁਹਾਡੇ ਟਾਈਸ ਦਾ ਸੈਲਰੀ ਡਿਪੋਜ਼ਿਟ ਹੋ ਰਹੀ ਨਹੀਂ ਹੋ ਰਹੀ। ਦੂਸਰਾ, 4 ਮਹੀਨੇ ਬਾਅਦ ਤੁਹਾਡੀ ਬੈਂਕ ਸਟੇਟਮੈਂਟ ਕਿੱਦਾਂ ਨਜ਼ਰ ਆ ਰਹੀ ਹੈ। ਅੱਜ ਤੇ $50,000 ਨੇ, ਪਤਾ ਨਹੀਂ ਹੁਣ 4 ਮਹੀਨੇ ਤੱਕ ਉਹ ਪੈਸੇ ਰਹਿਣਗੇ ਨਹੀਂ ਹੈ ਜਾਂ ਖਰਚ ਨਾ ਹੋ ਗਏ, ਸੋ ਪ੍ਰੋਬਲਮ ਹੋ ਜਾਏਗੀ। ਸੋ ਇਸ ਕਰਕੇ ਆਪਣੀ ਬੈਂਕ ਸਟੇਟਮੈਂਟ ਨੂੰ ਮੇਨਟੇਨ ਕਰੋ। ਜਦ ਤੁਸੀਂ ਅਪ੍ਰੈਲ ਮਈ ਚ ਵਿੱਚ ਅਪਲਾਈ ਕਰੋਗੇ, ਆਈ ਪ੍ਰੀਫਰ, ਦਿਸ ਇਜ਼ ਮਾਈ ਮਾਈ ਪ੍ਰਿਸਕ੍ਰਿਪਸ਼ਨ ਫੋਰ ਯੂ, ਆਈ ਪ੍ਰੀਫਰ ਕਿ ਤੁਸੀਂ ਹੁਣ ਬੈਂਕ ਸਟੇਟਮੈਂਟ ਪਿਛਲੀ 6 ਮਹੀਨੇ ਦੀ ਸਕਸੈਸਿਵ ਬੈਂਕ ਸਟੇਟਮੈਂਟ ਸ਼ੋ ਕਰਨੀ ਹੈ, ਜਿਹਦੇ ਵਿੱਚ ਰੈਗੂਲਰਲੀ ਸ਼ੋ ਕਰ ਰਿਹਾ ਕਿ ਯੂ ਹੈਵ ਕਲੋਜ਼ ਟੂ $50,000 ਐਜ਼ ਅ ਸਟੇਬਲ ਕੰਸਿਸਟੈਂਟ ਬੈਂਕ ਫੰਡਸ ਔਨ ਐਵਰੀ ਮੰਥ। ਸੋ ਦੈਟ ਇਜ਼ ਵਾਟ ਆਈ ਪ੍ਰੀਫਰ। ਸੋ ਅਗਰ ਬੈਂਕ ਸਟੇਟਮੈਂਟ ਅਗਰ $50,000 ਪਲੱਸ ਹੈ ਐਂਡ ਯੂ ਹੈਵ ਅ ਸਟਰੋਂਗ ਕੰਟਰੀ ਆਫ ਟਾਈਸ ਵਿਚ ਇਜ਼ ਲਾਈਕ ਅ ਜਾਬ, ਬੋਥ ਆਫ ਯੂ ਕੈਨ ਅਪਲਾਈ ਟੂਗੈਦਰ। ਅਗਰ ਜੇ ਨਹੀਂ ਹੁੰਦੀ ਦੈਨ ਯੂ ਹੈਵ ਟੂ ਐਕਸਕਲੂਡ ਯੋਰ ਸੈਲਫ ਐਂਡ ਦ ਬੇਬੀ, ਤੁਸੀਂ ਉਹਨੂੰ ਕਰ ਦਿਓ, ਲੈਟ ਦ ਵਾਈਫ ਗੋ ਅੱਛਾ ਯੂ ਨੋ ਸੈਪਰੇਟਲੀ ਅਲੋਨ। ਅੱਛਾ ਇੱਥੇ ਦੁਬਈ ਦੇ ਵਿੱਚ ਮੇਰਾ ਮਤਲਬ ਸਟਾਫ ਅਕਾਊਂਟ ਸੀ ਅਤੇ ਵਾਈਫ ਦਾ ਆਪਣਾ ਅਲੱਗ ਅਕਾਊਂਟ ਸੀ, ਅਤੇ ਉਹਦੇ ਵਿੱਚ ਮੈਂ ਥੋੜ੍ਹੇ ਪਾਏ ਸਨ, ਥੋੜ੍ਹੇ ਆਪਣੇ ਕੋਲ ਪਾਏ ਸਨ। ਹੁਣ ਮੈਂ ਵਾਪਸ ਆਉਣ ਲੱਗਾ ਅਤੇ ਸਾਰੇ ਮੈਂ ਫੰਡਸ ਇੱਕ ਅਕਾਊਂਟ ਦੇ ਵਿੱਚ ਰੱਖੇ ਨੇ, ਮਤਲਬ ਹਫ਼ਤੇ ਪਹਿਲਾਂ, ਅਤੇ ਹੁਣ ਮੈਂ ਉਹਨੂੰ ਕੈਸ਼ ਵਿਦਡਰਾਅ ਕਰਕੇ ਆਪਣੇ ਡੈਡ ਦੇ ਅਕਾਊਂਟ 'ਚ, ਉਹ ਜਿਹੜਾ ਡਾਲਰ ਉਹਦੇ ਵਿੱਚ ਮੈਂ ਪਾਉਣ ਲੱਗਾ, ਅਤੇ ਮੇਰਾ ਮਤਲਬ ਮੇਰਾ ਮੇਰਾ ਮਸ਼ਵਰਾ ਹੈ, ਕਿਉਂਕਿ ਹੁਣ ਪਲੈਨਿੰਗ ਤੁਸੀਂ ਸਟੱਡੀ ਵੀਜ਼ਾ ਦੀ ਕਰਨੀ ਹੈ, ਯਾਦ ਕਿਉਂਕਿ ਸਾਨੂੰ ਪਤਾ ਨਹੀਂ ਕਿ ਕੌਣ ਸਟੂਡੈਂਟ ਵੀਜ਼ਾ ਲਏਗਾ, ਹੂ ਇਜ਼ ਦ ਪ੍ਰਾਇਮਰੀ ਐਪਲੀਕੈਂਟ। ਤੁਸੀਂ ਹਸਬੈਂਡ ਵਾਈਫ ਦਾ ਡੈਡ ਡੈਡ ਨੂੰ ਪੈਸੇ ਨਾ ਦਿਓ, ਵਿਦਡਰਾਅ ਕਰਕੇ ਆਪਣੇ ਹਸਬੈਂਡ ਵਾਈਫ ਦਾ ਜੁਆਇੰਟ ਅਕਾਊਂਟ ਖੋਲ੍ਹ ਕੇ ਆਪਣਾ ਸਾਂਝਾ ਕਰੋ, ਜਰਾ ਕੰਸੋਲੀਡੇਟ ਕਰੋ ਆਪਣਾ ਅਕਾਊਂਟ। ਉਹ ਤੇ ਉੱਥੇ ਜਾ ਕੇ ਖੋਲਣਾ ਪੈਣਾ ਨੂੰ। ਹਾਂਜੀ ਹਾਂਜੀ, ਬਸ ਹੋ ਜਾਏਗਾ, ਕੋਈ ਗੱਲ ਨਹੀਂ, ਜਦ ਜਾਓਗੇ ਤਾਂ ਕਰ ਲੈਣਾ। ਆਪਣੇ ਆਪਣੇ ਡੈਡ 'ਚ ਅਕਾਊਂਟ 'ਚ ਪਾਉਣ ਦੀ ਲੋੜ ਨਹੀਂ ਹੈ, ਜਸਟ ਪੁੱਟ ਯੋਰ ਸੈਲਫ, ਇਫ ਇਫ ਯੂ ਇਫ ਯੂ ਵਰ ਸ਼ੋਰ ਕਿ ਬਈ ਵਾਈਫ ਜਾਏਗੀ ਦੈਨ ਦ ਵਾਈਫ ਸ਼ੁਡ ਹੈਵ ਦ ਮਨੀ, ਇਫ ਇਫ ਯੂ ਨੋ ਯੂ ਦੈਨ ਯੂ ਸ਼ੁਡ ਹੈਵ ਦ ਮਨੀ, ਬਟ ਰਾਈਟ ਨਾਓ ਵੀ ਆਰ ਨਾਟ ਸ਼ੋਰ। ਸੋ ਮੇਕ ਯੂ ਨੋ ਮੇਕ ਸ਼ੋਰ ਦੈਟ ਬੋਥ ਆਫ ਯੂ ਹੈਵ ਅ ਜੁਆਇੰਟ ਅਕਾਊਂਟ ਐਂਡ ਪੁੱਟ ਦ ਮਨੀ ਇਨ ਯੋਰ ਜੁਆਇੰਟ ਅਕਾਊਂਟ। ਸੋ ਦੈਟ ਮੀਨਸ ਜਿਹੜਾ $50,000 ਪਲੱਸ ਸ਼ੋ ਹੋ ਰਿਹਾ, ਲੈਟ ਦਿਸ ਬੀ ਇਨ ਯੋਰ ਜੁਆਇੰਟ ਅਕਾਊਂਟ। ਅੱਛਾ ਤੇ ਫੋਰ ਐਗਜ਼ਾਮਪਲ ਜੇ ਮੈਂ ਮਤਲਬ ਵਾਈਫ ਦੇ ਅਕਾਊਂਟ ਦੇ ਵਿੱਚ ਪਾ ਦਿਆਂ 50,000, ਉਹ ਸ਼ੀ ਵਿਲ ਗੈਟ ਦ ਸਟੱਡੀ ਪਰਮਿਟ ਐਂਡ ਸਪਾਊਸ, ਜਾਂ ਤੁਸੀਂ ਜੁਆਇੰਟ ਅਕਾਊਂਟ ਜ਼ਿਆਦਾ ਪ੍ਰੀਫਰ I ਕਰਦੇ prefer ਹੋ? joint account because right now we are uncertain ke who is the primary applicant. So it doesn't matter who is the actual beneficiary of the money. The money is showing as a joint and it also strengthens your marital relationship, you know, to show that both of you are supporting each other because we have to carry the baby as well. ਇਹ ਜਿਹੜਾ 50,000 ਹੈ, ਦਿਸ ਇਜ਼ ਇਨਕਲੂਡਿੰਗ ਦ ਫੀਸ, ਇਹਦੇ ਵਿੱਚ ਫੀਸ ਵੀ ਮਤਲਬ ਇਹਦੇ ਵਿੱਚ ਹੀ ਜਾਏਗੀ, ਨਹੀਂ ਕੋਈ ਗੱਲ ਨਹੀਂ, ਇਹ ਨਾ ਸਰ? ਨਹੀਂ ਵਾਟ ਆਈ ਯੂ ਨੋ ਦ ਥਿੰਗ ਇਸ ਕਿ ਫੀਸ ਤੇ ਹੋਏਗੀ ਮੇਰੇ ਖਿਆਲ 1 ਸਾਲ ਦੀ ਫੀਸ, ਅਗਰ ਤੁਸੀਂ ਕੋਈ ਵੀ ਕੋਈ ਪ੍ਰੋਫੈਸ਼ਨਲ ਕੋਰਸ ਲਓਗੇ, ਆਈ ਥਿੰਕ ਯੂ ਫੀਸ ਕੁਡ ਬੀ ਅਰਾਊਂਡ ਬਿਟਵੀਨ $16,000 to $20,000 ਅ ਈਅਰ, ਅਰਾਊਂਡ ਦੈਟ ਰੇਂਜ। ਜੇਕਰ ਤੁਸੀਂ 20,000 ਵੀ ਕੱਟਤਾ ਤੁਸੀਂ, ਤੇ ਯੂ ਵਿਲ ਸਟਿਲ ਹੈਵ ਕਲੋਜ਼ ਟੂ ਆਈ ਥਿੰਕ $30,000 which is just okay. It's not very high but I think it's okay. ਠੀਕ ਹੈ, ਤੇ ਐਕਸਪ੍ਰੈਸ ਐਂਟਰੀ ਵਾਸਤੇ ਛੱਡ ਦਿਆ ਨਾ? Express entry right now, both of you are not eligible. ਲੇਕਿਨ ਜਿਹੜਾ ਅਲਬਰਟਾ ਵਾਲਾ ਜਿਹੜਾ YouTube ਤੇ ਬੜਾ ਚੱਲਦਾ ਹੈ ਕਿ 300 ਅਲਬਰਟਾ ਦੀ PNP ਤੋਂ ਲੱਭ ਜਾਣਾ ਤੇ ਫਿਰ ਉਹ 0.600 ਹੋ ਜਾਣਾ ਤੁਹਾਡੇ, ਉਹ ਸਜੀ ਉਹ ਤੇ you have to look at the fine points here. ਜਿਹੜੀ most of the things on the internet are they are not telling you the whole story. That is for people who already have a express entry profile and they are in the profession where the Alberta will pick you up and say, look, do you want to come? But both of you right now are not in that profession. Your wife has no experience, so I don't know she will even qualify to make the express entry profile. You cannot make the express entry profile also because your experience is as a teller, which is not eligible as a skill class. So right now the Alberta nominee program will not click on both of you, so it's not something that you should waste time on AINP at present. Aur sir tusi visit visa da ke matlab suggest kar do ke matlab wife agar chali jaan ta main visit visa te jaawa utthe? Visit visa tonu dono milega nahi. Acha, reason odi ki hai? Because you have no ties to the country. Dubai is waqt todi berozgari shuru ho gayi hai, wapas tusi jaoge utthe bhi ties ko shuru nahi hoya Lahore. So there is no way, I think absolutely no way that both of you can, or both of you or even single can get a visitor visa. Visitor visa karke refuse hoke apna kaam kharab na kar lena, kyunki wo study visa pe effect aa jayega fir. Acha, theek hai.
ਤੇ ਸਟੱਡੀ ਵੀਜ਼ਾ ਦਾ ਤਾਂ ਮੈਨੂੰ ਪਤਾ ਕੀ ਕੀ ਚਾਹੀਦਾ, ਸਪਾਊਸ ਵੀਜ਼ਾ ਵਾਸਤੇ ਮੈਨੂੰ ਮਤਲਬ ਵਰਕ ਪਰਮਿਟ ਵਾਸਤੇ ਕੀ ਕੀ ਚਾਹੀਦਾ ਹੋਣਾ? ਕੋਈ ਜ਼ਿਆਦਾ ਖਾਸ ਨਹੀਂ ਹੈ, ਤੁਹਾਡੇ ਮੈਰਿਜ ਸਰਟੀਫਿਕੇਟ ਹੈ, ਤੁਹਾਡੇ ਜਿਹੜੇ ਮੈਰਿਜ ਦੀ ਜੋ ਤੁਹਾਡੇ ਜਿਹੜੇ ਰਿਲੇਸ਼ਨਸ਼ਿਪ ਹਿਸਟਰੀ ਹੈ, ਕਿੱਦਾਂ ਮਿਲੇ, ਕਿਸ ਤਰ੍ਹਾਂ ਮਿਲੇ, ਉਹਦੇ ਤੁਹਾਡਾ ਬੇਬੀ ਵੀ ਹੈ, ਸੋ ਇਟਸ ਨਾਟ ਗੋਇੰਗ ਟੂ ਬੀ ਮੱਚ ਪ੍ਰੋਬਲਮੈਟਿਕ ਕਿ ਮੈਰਿਜ ਜੈਨੂਇਨ ਹੈ ਕਿ ਨਹੀਂ ਹੈ. ਬਾਕੀ ਆਲ ਯੂ ਨੀਡ ਇਜ਼ ਅ ਮੈਰਿਜ ਸਰਟੀਫਿਕੇਟ ਐਂਡ ਦ ਸਪੋਰਟਿੰਗ ਫੰਡਸ, ਦੈਟਸ ਆਲ. ਅੱਛਾ, ਤੁਹਾਨੂੰ ਇੰਨਾ ਐਕਸਪੀਰੀਅੰਸ ਹੈ ਮਾਸ਼ਾਅੱਲਾ, ਤੇ ਤੁਹਾਡਾ ਸਾਡਾ ਕੇਸ ਕਿਵੇਂ, ਕਿਹੋ ਜਿਹਾ ਲੱਗ ਰਿਹਾ, ਕਿ ਚਾਂਸ ਨੇ ਇਹਦੇ ਵਿੱਚ? ਬਿਲਕੁਲ ਚਾਂਸ ਹੈ, ਬਿਲਕੁਲ ਬਿਲਕੁਲ ਚਾਂਸ ਹੈ. ਇਸ ਤੋਂ ਜ਼ਿਆਦਾ ਵੀ ਮੈਂ ਵਰਸ ਕੇਸ ਦੇਖੇ ਹੋਏ ਹਾਂ ਅਤੇ ਆਪਾਂ ਹੈਂਡਲ ਕਰਦੇ ਹਾਂ. ਇਸ ਤੁਹਾਡੇ ਕੇਸ ਵਿੱਚ ਕੋਈ ਮੈਨੂੰ ਪਰੇਸ਼ਾਨੀ ਨਹੀਂ ਆ ਰਹੀ. ਮੇਰੀ ਦੋ ਦੋ ਜਿਹੜੀ ਗੱਲਾਂ ਤੁਹਾਨੂੰ ਮੈਂ ਦੱਸੀ ਹੈ, ਜਸਟ ਫੋਲੋ ਦੋਸ, ਆਈ ਥਿੰਕ ਯੂ ਸ਼ੁੱਡ ਬੀ ਫਾਈਨ. ਗੈਟ ਯੋਰ ਜੋਬ, ਯੂ ਨੀਡ ਟੂ ਹੈਵ, ਯੂ ਕੈਨੋਟ ਸਿਟ ਅਨਇਮਪਲੋਇਡ, ਯੂ ਨੀਡ ਟੂ ਹੈਵ ਸਮ ਕਾਇੰਡ ਆਫ ਕਰੰਟ ਇਨਕਮ ਗੋਇੰਗ ਔਨ. ਦੂਸਰਾ ਹੈ ਕਿ ਦੋਨੋਂ ਹਸਬੈਂਡ ਵਾਈਫ ਸਟਰੋਂਗ ਕੋਰਸ, ਸਟਰੋਂਗ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਓ. ਡੈਟ ਇਜ਼ ਦੀ ਬੈਸਟ ਪੈਰਾਮੀਟਰ ਆਫ ਪ੍ਰੋਡਿਕਟਰ ਆਫ ਸਕਸੈਸ, ਕਿ ਤੁਹਾਨੂੰ ਵੀਜ਼ਾ ਮਿਲੇਗਾ ਨਹੀਂ ਮਿਲੇਗਾ. ਅਗਰ ਤੁਸੀਂ ਬਹੁਤ ਵਧੀਆ ਯੂਨੀਵਰਸਿਟੀ ਵਿੱਚ ਅਗਰ ਤੁਹਾਡਾ ਐਡਮਿਸ਼ਨ ਹੁੰਦਾ ਹੈ, ਜਿਸ ਤਰ੍ਹਾਂ ਮੈਂ ਤਿੰਨ ਚਾਰ ਨਾਮ ਲਏ, ਅਤੇ ਯੋਰ ਸਕਸੈਸ ਰੇਟ ਗੋਸ ਵੇ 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 ਅਪ. ਸੋ ਦੈਟ ਇਜ਼ ਵਾਟ ਯੂ, ਸੋ ਗੋ ਟੂ ਅ ਗੁੱਡ ਬ੍ਰਾਂਡ ਯੂਨੀਵਰਸਿਟੀ, ਇੰਪਰੂਵ ਯੋਰ ਇੰਗਲਿਸ਼, ਇੰਗਲਿਸ਼ ਸ਼ੁੱਡ ਬੀ ਹਾਈ, ਐਂਡ ਦੈਟਸ ਇਟ, ਐਂਡ ਗੈਟ ਯੂਰ ਸੈਲਫ ਅ ਜਾਬ. ਆਈ ਥਿੰਕ ਯੂ ਸ਼ੁੱਡ ਬੀ ਫਾਈਨ. ਠੀਕ ਹੈ ਸਰ, ਤੇ ਹੋਰ ਗੱਲ ਮੈਡਮ, ਪੁੱਛਣੀ ਮੈਡਮ ਦਾ ਕੋਈ, ਮੈਡਮ ਦਾ ਕੋਈ ਹੋਰ ਸਵਾਲ ਹੈ ਕੋਈ? ਕਿੰਨੇ ਤੁਸੀਂ ਚਾਰਜ ਕਰਦੇ ਹੋ ਜੇ ਸਰ ਜੀ, ਤੁਸੀਂ ਸਾਡੀ ਫਾਈਲ ਲਓ? ਸਰ ਜੀ ਮੈਂ ਤਾਂ ਕੋਈ ਚਾਰਜ ਕਰਦਾ ਹੀ ਨਹੀਂ ਐਕਚੁਅਲੀ. ਮੈਨੂੰ ਲੱਗਦਾ ਕਿ ਤੁਹਾਨੂੰ ਕਿਸੇ ਨੂੰ ਪੈਸੇ ਪੇ ਕਰਨ ਦੀ ਲੋੜ ਨਹੀਂ ਹੈ. ਯੂ ਡੋਂਟ ਹੈਵ ਟੂ ਪੇ ਐਨੀ ਮਨੀ ਟੂ ਐਨੀ ਲੋਇਰ ਇਨ ਕੈਨੇਡਾ ਔਰ ਲੋਇਰ ਔਰ ਕੰਸਲਟੈਂਟ ਇਨ ਲਾਹੌਰ. ਬੋਥ ਆਫ ਯੂ ਆਰ ਰੀਜ਼ਨੇਬਲੀ ਐਜੂਕੇਟਡ, ਯੂ ਕੈਨ ਫਾਈਲ ਦਿਸ ਐਪਲੀਕੇਸ਼ਨ ਔਨ ਯੋਰ ਓਨ. ਦਿਸ ਇਜ਼ ਮਾਈ, ਦਿਸ ਇਜ਼ ਹੈਜ਼ ਬੀਨ ਮਾਈ ਪੋਲਿਸੀ ਫੋਰ ਲੌਂਗ ਟਾਈਮ. I don't do this business just to make money, to say, you know, give me the money, I'll do this for you. No, that's not my focus is on educating, informing, telling you the right way, offering you right guidance. ਤੁਹਾਡੇ ਐਪ ਕੇਸ ਵਿੱਚ ਮੈਨੂੰ ਲੱਗਦਾ ਕਿ ਇਟਸ ਨਾਟ ਕੰਪਲੀਕੇਟਡ ਐਟ ਆਲ. ਜੋ ਤੁਹਾਨੂੰ ਮੈਂ ਦੋ ਤਿੰਨ ਗੱਲਾਂ ਦੱਸੀਆਂ, ਇਫ ਯੂ ਫੋਲੋ ਦਿਸ, ਆਈ ਥਿੰਕ ਯੂ ਵਿਲ ਬੀ ਰੀਜ਼ਨੇਬਲੀ ਯੂ ਨੋ ਕੌਨਫੀਡੈਂਟ ਆਫ ਗੈਟਿੰਗ ਦ ਵੀਜ਼ਾ. ਅਗਰ ਜੇ ਵੀਜ਼ਾ ਤੁਹਾਡਾ ਨਹੀਂ ਹੁੰਦਾ, ਐਂਡ ਇਟ ਕੈਨ ਹੈਪਨ ਸਮਟਾਈਮਸ, ਆਈ ਮੀਨ ਦੇਰ ਇਜ਼ ਨੋ ਗਾਰੰਟੀ, ਦੈਨ ਵੀ ਵਿਲ ਟਾਕ ਅਗੇਨ, ਐਂਡ ਦੈਨ ਆਈ ਕੈਨ ਸੇ ਲੁੱਕ, ਆਈ ਕੈਨ ਯੂ ਨੋ ਰਿਪ੍ਰੈਜੈਂਟ ਯੂਰ ਐਪਲੀਕੇਸ਼ਨ, ਐਂਡ ਦੈਨ ਵੀ ਕੈਨ ਟਾਕ. ਓਕੇ, ਤੇ ਸਰ ਇਸ ਤਰ੍ਹਾਂ ਹੋ ਸਕਦਾ ਕਿ ਮਤਲਬ ਐਸਾ ਕੇਸ ਹੁੰਦਾ ਕਦੀ ਕਿ ਵਾਈਫ ਦਾ ਲੱਗ ਜਾ ਸਟੱਡੀ ਪਰਮਿਟ ਲੇਕਿਨ ਦੂਜੇ ਬਾਕੀ ਦੋ ਦਾ ਨਹੀਂ ਐਕਸੈਪਟ ਹੋ ਹਜ਼ਾਰੋਂ ਕੇਸ ਹੈ ਰਿਸੀਵ ਭਾਈ, ਹਜ਼ਾਰੋਂ ਕੇਸ ਹੈ. ਮੇਰੇ ਕੋਲ ਕੇਸ ਆਉਂਦੇ ਹੀ ਇਸ ਤਰ੍ਹਾਂ ਦੇ. ਇੰਡੀਆ ਦੇ ਕੇਸ ਤੁਸੀਂ ਦੇਖਦੇ ਹੋ ਕਾਫੀ ਸਾਰੇ, ਤੁਸੀਂ ਦੇਖਦੇ ਹੋ ਮੇਰੇ ਕੋਲ ਤੇ ਕੇਸ ਹੀ ਆਏ ਇਸ ਤਰ੍ਹਾਂ ਦੇ, ਜਿਹੜੀ ਵਾਈਫ ਆਲਰੇਡੀ ਬੈਠੀ ਹੋਈ ਹੈ, ਜਿਹੜੇ ਕੈਨੇਡਾ ਵਾਈਫ ਬੈਠੀ ਹੋਈ ਹੈ, ਉਹਨਾਂ ਦੇ ਹਸਬੈਂਡ ਉੱਧਰ ਰਹਿ ਗਏ, ਕਿਸੇ ਦੂਸਰੀ ਕੰਟਰੀ ਰਹਿ ਗਏ ਕਿਸੇ ਵਜ੍ਹਾ ਨਾਲ. ਮੈਨ ਆਈ ਨੋ ਦ ਰੀਜ਼ਨ, ਬਟ ਯੂ ਨੋ ਫੋਰ ਡਿਫਰੈਂਟ ਰੀਜ਼ਨਸ ਦੇ ਹੈਵ ਬੀਨ ਰਿਫਿਊਜ਼, ਤੇ ਹਸਬੈਂਡ ਪਰੇਸ਼ਾਨ ਹੈ ਕਿ ਹਸਬੈਂਡ ਨਹੀਂ ਆ ਰਿਹਾ. ਸੋ ਦਿਸ ਹੈਪਨਸ ਆਲ ਦ ਟਾਈਮ. ਲੇਕਿਨ ਸਰ ਇਹ ਜਿਹੜਾ ਤੁਸੀਂ ਕਹਿੰਦੇ ਹੋ ਆਪਣੇ ਮਤਲਬ ਕਸਟਮਰਸ ਨੂੰ ਕਿ ਤੁਹਾਨੂੰ ਮੈਰਿਜ ਸ਼ੋਅ ਕਰਨੀ ਪੈਣੀ, ਤਸਵੀਰ ਲਗਾਉਣੀ ਪੈਣੀ ਆਪਣੀ ਮੈਰਿਜ ਦੀ, ਇਹ ਚੀਜ਼ਾਂ ਤਾਂ ਮੈਨੂੰ ਨਹੀਂ ਚਾਹੀਦੀ, ਹੋਣੀਆਂ ਚਾਹੀਦੀਆਂ ਨੇ। ਨਹੀਂ ਚਾਹੀਦੀ ਤਾਂ ਸਾਰੇ ਨੂੰ ਹੈ, ਪਰ ਕਿਉਂਕਿ ਤੁਹਾਡੇ ਕੋਲ ਇੱਕ ਬੱਚਾ ਹੈ ਐਸ ਅ ਪਰੂਫ ਆਫ ਲੈਜੀਟਿਮੇਟ ਮੈਰਿਜ, ਆਈ ਥਿੰਕ ਇਟ ਉਹ ਚੀਜ਼ ਢੱਕ ਜਾਏਗੀ ਥੋੜ੍ਹੀ ਬਹੁਤ. ਇੱਕ ਤਾਂ ਤੁਹਾਡੀ ਮੈਰਿਜ ਨੂੰ ਵੀ ਕੁਛ ਅਰਸਾ ਹੋ ਗਿਆ, ਬੱਚਾ ਵੀ ਹੈ, ਅਤੇ ਜਿਸ ਟਾਈਮ ਤੁਸੀਂ ਦੋਨੋਂ ਅਪਲਾਈ ਕਰ ਰਹੇ ਹੋ, ਹੁਣ ਮਤਲਬ ਜੁਆਇੰਟ ਪਲੈਨਿੰਗ ਲੈ ਰਹੇ ਹੋ, ਕਈ ਉਸ ਕੇਸ ਉਸ ਤਰ੍ਹਾਂ ਦੇ ਹੁੰਦੇ ਆ ਕਿ ਵੀ ਲੋਕ ਕਈ ਵਾਰ ਕੈਨੇਡਾ ਜਾਣ ਲਈ ਵਿਆਹ ਕਰਦੇ ਹੈ. ਮੀਨ ਟਿਪੀਕਲੀ ਸਮਟਾਈਮਸ ਯੂ ਨੋ ਕਿ ਸੋਚਦੇ ਹਾਂ ਕਿ ਹਾਂ ਵੀ ਹਸਬੈਂਡ ਦੀ ਅਗਰ ਐਲੀਜੀਬਿਲਿਟੀ ਨਹੀਂ ਹੈ, ਤਾਂ ਵਾਈਫ ਦੀ ਐਲੀਜੀਬਿਲਿਟੀ ਤਾਂ ਕਰਕੇ ਰਿਸ਼ਤਾ ਕਰਦੇ. ਉਹ ਗੱਲਾਂ ਕੁਛ ਹੋਰ ਹੈ, ਤੁਹਾਡੇ 'ਚ ਉਹ ਸਾਰੀ ਚੀਜ਼ ਪ੍ਰੋਬਲਮ ਮੈਨੂੰ ਨਜ਼ਰ ਨਹੀਂ ਆ ਰਹੀ. ਤੇ ਤੁਸੀਂ ਕਹਿ ਰਹੇ ਹੋ ਕਿ ਸਾਡਾ ਮਤਲਬ ਉਹਨਾਂ ਦੇ ਵੀਜ਼ਾ ਇਮੀਗ੍ਰੇਸ਼ਨ ਸਾਹਮਣੇ ਬੋਨਾਫਾਈਡ ਰਿਲੇਸ਼ਨਸ਼ਿਪ ਪ੍ਰੂਫ ਅਸੀਂ ਕਰ ਸਕਨੇ ਆ? ਕਰਨਾ ਸਾਰਿਆਂ ਨੂੰ ਪਏਗਾ, ਤੁਹਾਨੂੰ ਆਸਾਨੀ ਹੋਗੀ ਕਰਨ 'ਚ, ਇਹ ਮੈਂ ਕਹਿ ਰਿਹਾ. ਅੱਛਾ, ਮਤਲਬ ਆਸਾਨੀ ਹੋਗੀ ਸਾਨੂੰ, ਤੇ ਵਾਈਫ ਨੂੰ ਵੀ ਮਤਲਬ ਜੇ ਸ਼ੀ ਹੈਜ਼ ਐਕਸੈਪਟੈਂਸ ਲੈਟਰ, ਉਹਨਾਂ ਨੂੰ ਵੀ ਕੋਈ ਟੈਨਸ਼ਨ ਨਹੀਂ ਹੋਣੀ ਸਟੱਡੀ ਪਰਮਿਟ ਲਈ, ਠੀਕ ਹੈ? ਤੇ ਮਸਲਾ ਐਂਡ ਦੇ ਵਿੱਚ ਆ ਜਾਣਾ ਮੇਰੇ 'ਤੇ, ਕਿਉਂਕਿ ਆਈ ਐਮ ਅਨਇਮਪਲੋਇਡ, ਇੰਨਾ ਆਸਾਨੀ ਨਾਲ ਮਿਲਣਾ ਨਹੀਂ ਵਰਕ ਪਰਮਿਟ, ਤੁਸੀਂ ਇਹ ਕਹਿ ਰਹੇ ਹੋ? ਔਰ ਅਗਰ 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 ਤੁਸੀਂ ਅਨਇਮਪਲੋਇਡ ਰਹੋਗੇ ਤੇ ਤੁਹਾਨੂੰ ਵੀਜ਼ਾ ਨਹੀਂ ਮਿਲੇਗਾ. ਦੈਟਸ ਵਨ ਥਿੰਗ ਹੈ, ਤੁਸੀਂ ਪੱਥਰ ਦੀ ਲਕੀਰ ਲਿਖ ਲਓ. ਇਫ ਯੂ ਆਰ ਅਨਇਮਪਲੋਇਡ ਵੈਨ ਯੂ ਗੋ ਫਰੋਮ ਜੇ ਤੁਸੀਂ ਅਨਇਮਪਲੋਇਡ ਹੋ, ਦੈਟ ਮੀਨਸ ਯੂ ਹੈਵ ਨੋ ਕਰੰਟ ਇਨਕਮ, ਦੇਰ ਇਜ਼ ਨੋ ਵੇ ਦੈਟ ਯੂ ਵਿਲ ਬੀ ਗੈਟਿੰਗ ਅ ਵੀਜ਼ਾ. ਕੋਈ ਕਰਿਸ਼ਮਾ ਹੋ ਜਾਏ ਕੋਈ ਉੱਪਰ ਵਾਲੋਂ ਤੋਂ, ਅਦਰਵਾਈਜ਼ ਤੁਹਾਨੂੰ ਵੀਜ਼ਾ ਨਹੀਂ ਮਿਲ ਸਕਦਾ. ਤੇ ਬੱਚੇ ਦਾ ਮਤਲਬ ਲੱਗ ਜਾਏਗਾ? ਬੱਚੇ ਨੂੰ ਉਹ ਲਿਜਾ ਸਕਦੀ ਹੈ. ਅਗਰ ਹਸਬੈਂਡ ਨੂੰ ਛੱਡ ਦੇ, ਜਿਸ ਹਸਬੈਂਡ ਨੂੰ ਅਗਰ ਨਹੀਂ ਮਿਲਦਾ ਵੀਜ਼ਾ, ਬੱਚੇ ਨੂੰ ਫਿਰ ਵੀ ਆਪਣੇ ਨਾਲ ਲਿਜਾ ਸਕਦੀ ਹੈ, ਇਫ ਸ਼ੀ ਕੈਨ ਮੈਨੇਜ ਇਟ.
ਅਗਰ ਉਹ ਬੱਚੇ ਨੂੰ ਨਾਲ ਲੈ ਕੇ ਪੜ੍ਹਾਈ ਕਰਕੇ ਕਰ ਸਕਦੀ, ਸਰਵਾਈਵ ਕਰ ਸਕਦੀ, ਡੈਟ ਇਜ਼ ਅ ਪੋਸੀਬਿਲਿਟੀ. ਬੱਚੇ ਨੂੰ ਕੋਈ ਵੀਜ਼ਾ ਦੀ ਪ੍ਰੋਬਲਮ ਨਹੀਂ ਨਜ਼ਰ ਆਏਗੀ. ਮੈਂ ਹੁਣੇ ਹੀ ਪਿਛਲੇ ਦੋ ਤਿੰਨ ਹਫ਼ਤੇ ਪਹਿਲਾਂ ਇੱਕ ਇਸ ਤਰ੍ਹਾਂ ਦਾ ਕੇਸ ਕੀਤਾ ਜਿਹਦੇ ਵਿੱਚ ਇੱਕ ਬੱਚਾ ਜਿਹੜਾ ਮਾਈਨਰ ਬੱਚਾ ਰਹਿ ਗਿਆ ਸੀ ਕਾਫੀ ਟਾਈਮ ਤੋਂ, ਉਹਨਾਂ ਦਾ ਵੀਜ਼ਾ ਲੱਗਿਆ ਹੋਇਆ ਰੀਸੈਂਟਲੀ. ਠੀਕ ਹੈ ਸਰ, ਤੁਸੀਂ ਬਹੁਤ ਹੈਲਪ ਕੀਤੀ ਆ ਅਤੇ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ ਅਤੇ ਸਾਰੇ ਮੇਰੇ ਡਾਊਟ ਸੀ ਤੁਸੀਂ ਕਲੀਅਰ ਕਰਤੀ ਨਾ, ਥੈਂਕ ਯੂ ਥੈਂਕ ਯੂ ਥੈਂਕ ਯੂ. ਅਤੇ ਤੁਸੀਂ ਦੱਸਿਆ ਨਹੀਂ ਤੁਸੀਂ ਕਿੰਨਾ ਲੈਂਦੇ ਹੋ ਜਦੋਂ ਤੁਸੀਂ ਸਰ ਜੀ ਅਪਲਾਈ ਕੋਈ ਗੱਲ ਕਰ। ਨਹੀਂ, ਜੇ ਟਾਈਮ ਹੈਗਾ ਦੱਸ ਦਿਆਂਗੇ. ਮੈਂ ਤੁਹਾਨੂੰ ਮੌਕਾ ਦੇ ਰਿਹਾ, ਤੁਸੀਂ ਪੈਸੇ ਬਚਾਓ, ਤੁਹਾਡੇ ਕੋਲ $50,000-$40,000 ਨੇ, ਤੁਹਾਨੂੰ ਕੰਮ ਆਉਣੇ ਸਾਰੇ. ਸੋ ਸੇਵ ਯੋਰਸੈਲਫ ਮਨੀ, ਡੋਂਟ ਗਿਵ ਟੂ ਐਨੀ ਕੰਸਲਟੈਂਟ, ਬਿਕੋਜ਼ ਆਈ ਐਮ ਟੈਲਿੰਗ ਯੂ ਤੁਹਾਡੇ ਕੇਸ ਇੰਨਾ ਕੰਪਲੀਕੇਟਡ ਨਹੀਂ ਹੈ. ਤੁਸੀਂ ਜਾਓਗੇ ਲਾਹੌਰ ਜਾਓਗੇ, ਕੋਈ ਨਾ ਕੋਈ ਕੰਸਲਟੈਂਟ ਤੁਹਾਨੂੰ ਫਸਾ ਲਏਗਾ, ਜਾਲ ਵਿਛਾ ਕੇ ਸਾਰੇ ਬੈਠੇ ਹੋਏ ਆ. ਸੋ ਯੂ ਨੋ ਐਨੀ ਟਾਈਮ ਯੂ ਹੈਵ ਐਨੀ ਡਾਊਟ ਸਮਥਿੰਗ, ਤੁਸੀਂ ਲਿਸਟ ਬਣਾ ਲਓ ਕੁਐਸਚਨਸ. ਆਈ ਲਾਈਕ ਦੈਟ ਯੂ ਹੈਵ ਮੇਡ ਪ੍ਰਪਰੇਸ਼ਨਸ ਫੋਰ ਆਸਕਿੰਗ ਕੁਐਸਚਨਸ. So, and then you can run these questions to me again, and then I can answer those questions. But I want to give power to the you, to the client, so that you can learn how to do these things on your own. Baki sari information unna di website hai ditti hui hai, but you know, and I can help you sort out that problem sometimes if you don't understand. Achha, for example, je main matlab proof oh te lagani, statement te lagani jehdi assi apni property ve lagani hai. ਫੋਰ ਐਗਜ਼ਾਮਪਲ ਉਹ ਡੈਡ ਦੇ ਨਾਂ ਦੇ ਜਾਂ ਮੋਮ ਦੇ ਨਾਂ ਤੇ ਨੇ ਤੇ ਉਹ ਵੀ ਨਾਲ ਲਾਣੀ ਪੈਣੀ ਹੈ ਆਪਣੇ ਪਹਿਲੇ ਨਾਂ ਤੇ ਟ੍ਰਾਂਸਫਰ ਕਰਾਣੀ ਪੈਣੀ ਹੈ? ਉਹਦਾ ਕੋਈ ਫਾਇਦਾ ਨਹੀਂ, ਉਹਦਾ ਕੋਈ ਫਾਇਦਾ ਨਹੀਂ. ਡੈਡ ਜਿਹੜੇ ਵਾਲਦਨ ਦੀ ਪ੍ਰੋਪਰਟੀ ਵਾਰਾ ਨਾ, ਉਹਦੇ ਨਾਲ ਕੋਈ ਕ੍ਰੈਡਿਟ ਤੁਹਾਨੂੰ ਨਹੀਂ ਹੈ. ਅਗਰ ਜਦ ਤੱਕ ਪ੍ਰੋਪਰਟੀ ਤੁਹਾਡੇ ਨਾਮ ਨਹੀਂ ਹੈ, ਤੁਹਾਡਾ ਉਹਦੇ ਵਿੱਚ ਕੋਈ ਸਟੇਕ ਨਹੀਂ ਹੈ, ਇਟ ਹੈਜ਼ ਨੋ ਵੈਲਿਊ. ਵੱਧ ਤੋਂ ਵੱਧ ਤੁਸੀਂ ਇਹ ਕਰ ਲਓ, ਤੁਹਾਡੇ ਨਾਮ ਅਗਰ ਕੋਈ ਇਨਵੈਸਟਮੈਂਟਸ ਹੈ, ਕੋਈ ਫਾਈਨੈਂਸ਼ੀਅਲ ਇਨਵੈਸਟਮੈਂਟਸ ਹੈ, ਕੋਈ ਮਿਊਚੁਅਲ ਫੰਡਸ ਹੈ, ਵਟ ਐਵਰ ਯੂ ਨੋ, ਵਟ ਐਵਰ ਯੂ ਹੈਵ, ਉਹ ਤੁਸੀਂ ਅਗਰ ਜੇ ਕਰਨਾ ਹੈ ਤਾਂ ਕਰ ਸਕਦੇ ਹੋ, ਬਾਕੀ ਇਟ ਇਜ਼ ਨੋਟ ਨੀਡਿਡ. ਆਈ ਓਨਲੀ ਟੋਲਡ, ਲੈਟ ਮੀ ਰਿਮਾਈਂਡ ਦਿਸ ਵਨ ਮੋਰ ਟਾਈਮ, ਦੀ ਬੈਸਟ ਪਰੂਫ ਯੂ ਕੈਨ ਸ਼ੋ ਇਜ਼ ਅ ਜੋਬ ਲੈਟਰ ਫਰੋਮ ਲਾਹੌਰ ਐਜ ਅ ਨਿਊ ਜੋਬ. ਤੁਹਾਨੂੰ ਤਨਖਾਹ ਮਿਲ ਰਹੀ ਹੈ, ਤਨਖਾਹ ਸੈਲਰੀ ਡਿਪੋਜ਼ਿਟ ਹੋ ਰਹੀ ਹੈ, ਡੈਟ ਇਜ਼ ਦੀ ਬੈਸਟ. ਇਹ ਮਤਲਬ ਇਹ ਹੈ ਉਹ ਕੋਹਿਨੂਰ ਹੀਰਾ ਹੈ ਇਸ ਚੀਜ਼ ਦਾ. ਸੈਲਰੀ ਡਿਪੋਜ਼ਿਟ ਦੇ ਵਿੱਚ ਤੁਸੀਂ WPS ਕਹਿ ਰਹੇ ਹੋ ਜਾਂ ਮਤਲਬ ਕੈਸ਼ ਡਿਪੋਜ਼ਿਟ? ਨਹੀਂ, ਕੈਸ਼ ਮਤਲਬ ਆਈ ਹੋਪ ਕਿ ਜਿਹੜੀ ਵੱਡੀ ਵੱਡੀ ਕੰਪਨੀਆਂ ਹੁੰਦੀ ਹੈ ਤਾਂ ਅਲੱਗ ਮਤਲਬ ਡਿਪੋਜ਼ਿਟ ਡਾਇਰੈਕਟਲੀ ਕਰਦੀ ਹੁੰਦੀ ਨਾ. ਆਈ ਹੋਪ ਪਾਕਿਸਤਾਨ ਦੇ ਕਰਦੇ ਹੋਣਗੇ ਸਾਰੇ, ਬਿਲਕੁਲ ਕਰਦੇ ਨੇ ਸਾਰੇ, ਤੇ ਬੈਂਕ ਦੇ ਵਿੱਚ ਸ਼ੋਅ ਕਰਨਾ ਚਾਹੀਦਾ. ਹਾਂ, ਬੈਂਕ ਦੇ ਸ਼ੋਅ ਕਰਨਾ ਚਾਹੀਦਾ, ਲੈਜੀਟਿਮੇਟਲੀ ਤਨਖਾਹ ਮਿਲ ਰਹੀ ਹੈ, ਤਨਖਾਹ ਇਹ ਬੈਂਕ ਸਟੇਟਮੈਂਟ ਦੇਖਣੀ ਚਾਹੀਦੀ ਕਿ ਹਾਂ ਦੇਖੋ ਤਨਖਾਹ ਪਹਿਲੀ ਤਰੀਕ ਨੂੰ ਤਨਖਾਹ ਆ ਰਹੀ ਹੈ ਇਸ ਤਰ੍ਹਾਂ ਦੀ. ਸਹੀ ਹੈ, ਠੀਕ ਹੈ, ਸਮਝ ਆ ਗਈ ਮੈਨੂੰ, ਤੇ ਥੈਂਕ ਯੂ ਸਰ ਸੋ ਮਚ ਫਾਰ ਯੋਰ ਟਾਈਮ. Thank you very much. Thank you. I wish you good luck. And I wish ke tuhade jehde jinne tusi paise dete hain salab karan layi, tuhada tuhanu ek muawza us cheez nu mil gaya, you feel justified ke you got something and you learned something new, and that's all I care about. Main asli tuhade salah chahunda si kyunki main ja reha utthe te main prepare karna chahunda apna matlab apne liye ki matlab ki kariye agge ja ke matlab kis tarah strong kariye case jadon apply karan da time aave. That's right. ਦੂਸਰਾ ਫਾਇਦਾ ਹੈ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਸਕਾਈਪ 'ਤੇ ਗੱਲ ਕਰ ਰਹੇ ਹਾਂ, ਇਸ ਚੀਜ਼ ਨੂੰ ਆਪਾਂ ਯੂ ਕੈਨ ਕੀਪ ਦਿਸ ਐਜ਼ ਅ ਰਿਕਾਰਡਿੰਗ ਫੋਰ ਯੂ, ਕਿਉਂਕਿ ਪਰਹੈਪਸ ਯੂ ਵਿਲ ਸੇ ਓ ਵਟ ਇਜ਼ ਆਈ ਸੇ ਦੈਟ ਟਾਈਮ, ਸੋ ਯੂ ਕੈਨ ਆਲਵੇਜ਼ ਰਿਵਿਊ ਦਿਸ ਫੋਰ ਦਿਸ ਰਿਕਾਰਡਿੰਗ ਆਨ ਐਂਡ ਸੇ ਓ ਦਿਸ ਇਜ਼ ਵਟ ਵੀ ਡਿਸਕਸ ਐਂਡ ਦਿਸ ਇਜ਼ ਵਟ ਆਈ ਆਸਕ, ਸੋ ਐਟ ਲੀਸਟ ਇਟ ਇਜ਼ ਅ ਹੈਲਪਫੁਲ ਫੋਰ ਯੂ ਐਟ ਵੈਲ, ਅਤੇ ਸਾਰੀ ਉਮਰ ਤੁਹਾਨੂੰ ਇੱਕ ਹੈਲਪ ਲਾਈਕ ਤੁਹਾਨੂੰ ਪਤਾ ਲੱਗਿਆ ਕਿ ਹਾਂ ਬਈ ਦਿਸ ਇਜ਼ ਵਟ ਵੀ ਡਿਸਕਸ ਦੈਟ ਟਾਈਮ. ਬਿਲਕੁਲ, ਅਤੇ ਸਰ ਇੱਕ ਆਖਰੀ ਕੁਐਸਚਨ ਜਿਹੜਾ ਸੀ ਉਹ ਮੇਰਾ ਜਿਹੜਾ ਉਹ ਮਿਨਟ ਵਿਨੀਪੈਗ ਵਾਲਾ ਜਿਹੜਾ ਕਜ਼ਨ ਆ ਉਹ ਕਹਿੰਦਾ ਆਵਾਜ਼ ਕੱਟ ਰਹੀ, ਆਮ ਸੌਰੀ, ਆਵਾਜ਼ ਤੁਹਾਡੀ ਕੱਟ ਰਹੀ ਸਰ, ਵਾਟ ਇਜ਼ ਇਟ? ਉਹ ਵਿਨੀਪੈਗ ਦੇ ਵਿੱਚ ਉਹਦਾ ਦੋਸਤ ਹੈ ਇੱਕ, ਉਹਦੀ ਕੰਪਨੀ ਹੈ ਟਰਾਂਸਪੋਰਟੇਸ਼ਨ ਦੀ, ਤੇ ਜੇ ਉਹ ਮੈਨੂੰ ਮਤਲਬ ਸਪਾਂਸਰ ਕਰ ਸਕਦੀ ਹੈ ਦਾ ਪੋਸੀਬਲ ਹੈ? ਨਾ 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 ਨਾ, ਉਹ ਚੱਕਰਾਂ 'ਚ ਨਹੀਂ ਪੈਣਾ, ਉਹ ਸਾਰੇ ਇਹ ਜੋਬ ਕਰਨਾ ਸਪੋਂਸਰ ਕਰਨਾ ਉਹ ਸਭ ਉਹਦੇ ਵਿੱਚ ਧੋਖਾ ਬਹੁਤ ਹੋਏਗਾ, ਅਤੇ ਦੇਰ ਇਜ਼ ਨੋ ਗਰੰਟੀ ਤੁਹਾਨੂੰ ਮਿਲੇਗਾ ਨਹੀਂ ਮਿਲੇਗਾ, ਉਹ ਸਾਰਾ ਕੰਮ ਕਰਨਾ. ਜਸਟ ਸਟੇ ਸਟ੍ਰੇਟ, ਸਟੱਡੀ ਵੀਜ਼ਾ, ਸਟੱਡੀ ਆਪਸ਼ਨ ਫੋਰ ਯੂ ਔਰ ਵਾਈਫ, ਦੈਟ ਇਜ਼ ਆਲ. ਜਸਟ ਉਹਨਾਂ ਨੂੰ ਸਾਰਾ ਪਾਸੇ ਕਰ ਦਿਓ ਸਾਰਾ, ਡੋਂਟ ਪੇ ਅਟੈਂਸ਼ਨ ਟੂ ਐਨੀ ਜੋਬ ਆਫਰ ਔਰ ਸਪੋਂਸਰਸ਼ਿਪ ਲੈਟਰ ਸਮਥਿੰਗ, ਦੋਜ਼ ਆਲ ਯੂ ਨੋ ਡੂਬੀਅਸ ਸਕੀਮਸ, ਐਂਡ ਯੂ ਨੋ ਇੰਟਰਨੈਟ ਇਜ਼ ਫੁੱਲ ਆਫ ਪੀਪਲ ਹੂ ਵੈਂਟ ਰੋਂਗ ਐਂਡ ਦੇ ਵਰ ਨੈਵਰ ਸਕਸੈਸਫੁਲ. ਹਾਂ, ਜੇ ਤੁਹਾਨੂੰ ਕੋਈ ਬਹੁਤ ਵੱਡੀ ਕੋਈ ਕੰਪਨੀ ਹੈ ਕੈਨੇਡਾ ਦੀ, ਬਹੁਤ ਤਗੜਾ ਕੋਈ ਇੰਪਲੋਇਰ ਹੈ, ਉਹ ਤੁਹਾਨੂੰ ਜੋਬ ਦੇ ਰਿਹਾ, ਡੈਟ ਇਜ਼ ਸਮਥਿੰਗ ਐਲਸ. ਪਰ ਇਹ ਛੋਟੇ ਮੋਟੇ ਜਿਹੜੇ ਇੱਕ ਦੂਜੇ ਨੂੰ, ਜਿਹੜੇ ਦੇਸੀ ਕੰਪਨੀ ਇੱਕ ਦੂਜੇ ਨੂੰ ਹੈਲਪ ਸੋ ਕਾਲ ਹੈਲਪ ਕਰਨਾ ਹੈ ਸਮਥਿੰਗ, ਦਿਸ ਇਜ਼ ਨਾਟ ਗੋਇੰਗ ਟੂ ਮਟੀਰੀਅਲਾਈਜ਼. ਤੇ ਸਰ ਜੇ ਤੁਸੀਂ, ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕਿਉਂ ਉੱਥੇ ਜਾ ਰਹੇ ਨੇ ਪੱਕੇ ਆਉਣ ਲਈ, ਤੇ ਉਹਦਾ ਕੀ ਮਤਲਬ ਚਾਂਸ ਹੈ ਕਿ ਮਤਲਬ ਗ੍ਰੈਜੂਏਸ਼ਨ 100% ਚਾਂਸ ਹੈ, 100% ਚਾਂਸ ਹੈ. ਸਟੂਡੈਂਟ ਜੋ ਜਾਏਗਾ ਮਾਸਟਰ ਡਿਗਰੀ ਕਰੇਗਾ, ਉਹਦੇ ਬਾਅਦ ਫਿਰ ਜੋਬ ਕਰੇਗਾ,
100% ਤੁਹਾਡੇ ਚਾਂਸ ਬਣੇ ਹੋਏ ਹੈ. ਕੈਨੇਡਾ ਇਜ਼ ਲੁਕਿੰਗ ਫੋਰ ਪੀਪਲ ਲਾਈਕ ਦੋਸ. ਅਗਰ ਜੇ ਤੁਹਾਡਾ ਕੋਈ ਕ੍ਰਾਈਮ ਨਹੀਂ ਹੈ, ਅਗਰ ਕੋਈ ਮੈਡੀਕਲ ਪ੍ਰੋਬਲਮ ਨਹੀਂ ਹੈ, ਯੂ ਵਿਲ ਬਿਕਮ ਦ ਇਮੀਗ੍ਰੈਂਟ ਵਿਦ ਇਨ ਟਾਈਮ. ਠੀਕ ਹੈ ਸਰ, ਥੈਂਕ ਯੂ ਸੋ ਮਚ ਫਾਰ ਯੋਰ ਟਾਈਮ. ਥੈਂਕ ਯੂ, ਥੈਂਕ ਯੂ ਸੋ ਮਚ, ਥੈਂਕ ਯੂ, ਗੁੱਡ ਬਾਏ ਐਂਡ ਗੁੱਡ ਆਫਿਸ. ਥੈਂਕ ਯੂ, ਆਈ ਲਵ ਯੂ, ਅੱਲਾ ਹਾਫਿਜ਼.